ਸੋ ਰੇਡੀਓ ਹਾਂਜੀ 1674 AM ਇਸ ਵਕਤ ਦੇਖ ਰਹੇ ਸੁਣ ਰਹੇ ਸਾਰੇ ਹੀ ਸਰੋਤਿਆਂ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਸ ਇਜ਼ ਯੂਅਰ ਆਪਣਾ ਆਰਸ਼ਿਫ ਪੁਨੀਤ। ਤੇ ਆਸ ਕਰਦੇ ਹਾਂ ਕਿ ਦਿਨ ਤੁਹਾਡਾ ਚੰਗਾ ਚੱਲ ਰਿਹਾ ਹੋਵੇਗਾ। ਇਸ ਦਿਨ ਦੇ ਵਿੱਚ ਥੋੜੀ ਜੀ ਖੂਬਸੂਰਤੀ, ਟੈਲੈਂਟ ਤੇ ਐਂਟਰਟੇਨਮੈਂਟ ਲਿਆਉਣ ਵਾਸਤੇ ਸਾਡੇ ਨਾਲ ਸਕਰੀਨ ਦੇ ਉੱਤੇ ਬੇਹੱਦ ਖੂਬਸੂਰਤ ਟੈਲੈਂਟਡ ਅਦਾਕਾਰਾ ਕੁਲਰਾਜ ਰੰਧਾਵਾ ਇਸ ਵਕਤ ਮੌਜੂਦ ਨੇ। ਸੋ ਵੈਲਕਮ ਕਰਦੇ ਇਹਨਾਂ ਦਾ ਰੇਡੀਓ ਹਾਂਜੀ ਦੇ ਇਸ ਵਿਹੜੇ ਦੇ ਵਿੱਚ। ਸੋ ਕੁਲਰਾਜ ਵੈਲਕਮ, ਕੀ ਹਾਲ ਚਾਲ ਨੇ ਤੁਹਾਡੇ? ਸਤਿ ਸ਼੍ਰੀ ਅਕਾਲ ਪੁਨੀਤ ਜੀ, ਥੈਂਕ ਯੂ ਸੋ ਮਚ, ਤੁਸੀਂ ਇਹ ਸਮਾਂ ਦਿੱਤਾ, ਵਕਤ ਦਿੱਤਾ ਤੁਹਾਡੇ ਚੈਨਲ 'ਤੇ ਆਉਣ ਦਾ, ਅਤੇ ਤੁਹਾਡੇ ਜਿਹੜੇ ਲਿਸਨਰਸ ਨੇ, ਤੁਹਾਡੇ ਵਿਊਅਰਸ ਨੇ, ਉਹਨਾਂ ਦੇ ਨਾਲ ਇਹ ਗੱਲਬਾਤਾਂ ਸਾਂਝੀਆਂ ਕਰਨ ਲਈ। ਸੋ ਥੈਂਕ ਯੂ ਸੋ ਮਚ ਐਂਡ ਲਵਲੀ ਟੂ ਬੀ ਬੈਕ ਔਨ ਰੇਡੀਓ ਹਾਂਜੀ। ਸੋ ਬੈਕ ਔਨ ਰੇਡੀਓ ਹਾਂਜੀ। ਸੋ ਮੈਲਬਨ ਕਦੋਂ ਆਉਂਗੇ ਵਾਪਸ ਜਾਂ ਆਸਟ੍ਰੇਲੀਆ? ਸਾਨੂੰ ਬੁਲਾਓ, ਮੈਂ ਤੇ ਬੜੀ ਆਈ ਲਵ ਆਸਟ੍ਰੇਲੀਆ ਐਂਡ ਓਨੈਸਟਲੀ ਸਪੀਕਿੰਗ ਜਦੋਂ ਆਈ ਕਮ ਲਾਸਟ ਟੂ ਪ੍ਰਮੋਟ ਡਬਲ ਦੀ ਟਰਬਲ ਜਿਹੜੀ ਧਰਮ ਜੀ ਨਾਲ ਸੀਗੀ, ਗਿੱਪੀ ਨਾਲ ਸੀਗੀ, ਐਂਡ ਆਈ ਲਵਡ ਆਸਟ੍ਰੇਲੀਆ, ਆਈ ਲਵ ਮੈਲਬਰਨ, ਆਈ ਲਵ ਦ ਕੈਂਗਰੂਜ਼। ਸੋ ਆਮ ਲੁਕਿੰਗ ਫਾਰਵਰਡ, ਜਦੋਂ ਕਦੇ ਮੌਕਾ ਮਿਲੂਗਾ ਜ਼ਰੂਰ। ਅਸੀਂ ਪਤਾ ਨਹੀਂ ਪਰ ਲੋਕੀ ਕਿਉਂ ਨਹੀਂ ਪ੍ਰੋਡਿਊਸਰਸ ਉੱਥੇ ਸ਼ੂਟ ਕਰਦੇ, ਮੈਨੂੰ ਇਹ ਨਹੀਂ ਸਮਝ ਆਉਂਦੀ। ਸਾਰੇ ਕੈਨੇਡਾ ਹੀ ਸ਼ੂਟ ਕਰਦੇ ਰਹਿੰਦੇ ਐਂਡ ਐਵਰੀਬਡੀ ਸਟਾਰਟ ਸ਼ੂਟਿੰਗ ਇਨ UK, ਬਟ ਆਈ ਡੋਂਟ ਨੋ ਵਾਈ। ਆਸਟ੍ਰੇਲੀਆ ਜਾਗ ਜਾਓ ਹੁਣ, ਚਲੋ ਸ਼ੂਟ ਕਰੀਏ ਉੱਥੇ ਕੁਝ ਨਾ ਕੁਝ। ਸਬਸਿਡੀ ਨਹੀਂ ਮਿਲਦੀ, ਇੱਥੇ ਮਹਿੰਗਾ ਆ ਥੋੜਾ ਸ਼ੂਟ ਕਰਨਾ। ਉਹ ਠੀਕ ਹੈ ਕਿ ਹੁਣ ਇੰਨਾ ਅਸੀਂ ਕਮਾ ਲਿਆ, ਚਲੋ। ਨਹੀਂ ਐਗਜ਼ੈਕਟਲੀ, ਆਪਾਂ ਵੀ ਚਾਹੁੰਦੇ ਹਾਂ ਕਿ ਡਾਇਰੈਕਟਰਸ, ਪ੍ਰੋਡਿਊਸਰਸ ਇੱਥੇ ਇਨਵੈਸਟ ਕਰਨ, ਤਾਂ ਇੱਥੇ ਵੀ ਟੈਲੈਂਟ ਬਹੁਤ ਭਰਿਆ ਪਿਆ। ਸੋ ਲੋਕਲ ਜਿਹੜੇ ਆਰਟਿਸਟ ਨੇ ਉਹਨਾਂ ਨੂੰ ਵੀ ਜ਼ਰੂਰ ਮੌਕਾ ਮਿਲੇ, ਤੁਹਾਡੇ ਵਰਗੇ ਵੱਡੇ ਆਰਟਿਸਟ ਆਈ ਥਿੰਕ ਜਿਹੜੀ ਆਸਟ੍ਰੇਲੀਆ ਵਿਜ਼ੂਅਲੀ ਬਹੁਤ ਸੋਹਣਾ ਹੈ, ਤੇ ਅੱਜ ਤੱਕ ਅਸੀਂ ਕਦੀ ਦਿਖਾਇਆ ਨਹੀਂ ਹੈ ਆਸਟ੍ਰੇਲੀਆ the way it should be shown, you know, it's so beautiful, the landscape ਬੜਾ ਵਧੀਆ ਹੈ ਜੀ ਉੱਥੇ। ਮਤਲਬ ਮੈਲਬਰਨ ਇੱਕ ਵੱਖਰੀ you know ਵਿਜ਼ੂਅਲਸ ਨੇ, ਸਿਡਨੀ ਡਿਫਰੈਂਟ ਵਿਜ਼ੂਅਲਸ ਨੇ, ਨਿਊਜ਼ੀਲੈਂਡ ਆਫ ਕੋਰਸ so beautiful. So I think ਹੁਣ ਬੋਰ ਨਹੀਂ ਹੋ ਗਏ ਲੰਡਨ ਵੇਖ ਕੇ, ਕੈਨੇਡਾ ਵੇਖ ਕੇ। ਸੋ ਆਈ ਥਿੰਕ ਹੁਣ ਸਾਨੂੰ ਫੋਕਸ ਕਰਨਾ ਪਊਗਾ ਆਸਟ੍ਰੇਲੀਆ ਤੇ। ਹਾਂ ਬਿਲਕੁਲ ਜੀ, ਆਸਟ੍ਰੇਲੀਆ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ, ਲੇਕਿਨ ਤੁਹਾਡੀ ਫਿਲਮ ਜਿਹੜੀ ਆ ਰਹੀ ਹੈ ਤੂੰ ਹੋਵੇਂ ਮੈਂ ਹੋਵਾਂ, ਸੋ ਇਹ ਆ ਰਹੀ ਹੈ 10 ਤਰੀਕ ਨੂੰ, 10 ਫਰਵਰੀ 2023 ਨੂੰ ਰਿਲੀਜ਼ ਹੋਣ ਜਾ ਰਹੀ ਹੈ। ਸੋ ਇਹ ਕਿੱਥੇ ਸ਼ੂਟ ਹੋਈ ਆ? ਸੋ ਕੀ ਹੈ ਫਿਲਮ ਦਾ ਮੰਤਵ, ਕੀ ਹੈ ਮੋਟਿਵ, ਕੀ ਹੈ ਕਹਾਣੀ? ਇਹ ਜੀ ਹਰ ਇੱਕ ਘਰ ਦੀ ਕਹਾਣੀ ਹੈ, ਜਿਹੜੀ ਇੱਕ ਮੈਰਿਡ ਕਪਲ ਦੀ ਕਹਾਣੀ ਹੈਗੀ ਹੈ, ਜਾਂ ਜਿਹੜੇ ਵਿਆਹ ਕਰਨ ਚੱਲੇ ਨੇ ਜਾਂ ਵਿਆਹ ਕਰ ਚੁੱਕੇ ਨੇ ਤੇ ਸੈਕਿੰਡ ਰਾਊਂਡ ਵਿੱਚ ਹੈਗੇ ਆ। ਸੋ ਦ ਥਿੰਗ ਇਜ਼ ਕਿ ਇਹ ਇੱਕ ਰਿਲੇਸ਼ਨਸ਼ਿਪ ਦੇ ਉੱਤੇ ਬੇਸਡ ਹੈ ਕਿ ਵਿਆਹ ਦਾ ਕੀ ਇੱਕ ਲੋਕਾਂ ਦੇ ਦਿਮਾਗ 'ਚ ਇੱਕ ਪਿਕਚਰ ਹੁੰਦੀ ਆ ਵਿਆਹ ਤੋਂ ਪਹਿਲਾਂ, ਤੇ ਜਦੋਂ ਵਿਆਹ ਐਕਚੁਅਲੀ ਹੋ ਜਾਂਦਾ ਤੇ ਉਸ ਤੋਂ ਬਾਅਦ ਉਹ ਪਿਕਚਰ ਦਾ ਕੀ ਹਾਲ ਹੋ ਜਾਂਦਾ। ਸੋ ਇਟਸ ਅ ਲਾਈਟ ਟੇਕ ਔਨ ਵਾਟ ਰਿਲੇਸ਼ਨਸ਼ਿਪ ਇਜ਼। ਹਸਬੈਂਡ ਵਾਈਫ ਦੇ ਵਿੱਚ ਨੋਕ ਝੋਕ ਜਿਹੜੀਆਂ ਹੁੰਦੀਆਂ ਨੇ, ਜਿਹੜੀ ਕੰਪਲੀਕੇਸ਼ਨਸ ਹੋ ਜਾਂਦੀਆਂ ਨੇ, ਮਿਸਕਮਿਊਨੀਕੇਸ਼ਨਸ ਹੋ ਜਾਂਦੀਆਂ ਨੇ, ਸਾਡੇ ਆਪਣੇ ਰਿਸ਼ਤੇਦਾਰੀਆਂ ਜਿਹੜੀ ਵਿੱਚ ਪੈ ਜਾਂਦੇ ਨੇ ਸਾਰੇ, ਉਹ ਧੱਕਾ ਮੁੱਕੀ 'ਚ ਕਿੱਦਾਂ ਮਤਲਬ ਰਿਲੇਸ਼ਨਸ਼ਿਪ ਕਦੀ ਇੱਧਰ ਨੂੰ ਕੋਈ ਧੁੰਦਾ, ਕੋਈ ਕਦੀ ਉੱਧਰ ਨੂੰ ਚੱਲ ਜਾਂਦੇ। ਸੋ ਇਨ ਦੈਟ ਹੋਲ ਕਨਸੈਪਟ, why do people reach to a conclusion where they say ਕਿ ਹੁਣ ਅਸੀਂ divorce ਲੈਣਾ ਚਾਹੁੰਦੇ ਹਾਂ। ਸੋ ਇਹ ਇੱਕ ਬਹੁਤ ਹੀ ਕਾਮਨ ਜਿਹਾ ਹੁਣ ਸਿਚੁਏਸ਼ਨ ਵਿਚ ਇਜ਼ ਵੈਰੀ ਸੈਡ ਅੱਜ ਦੇ ਜ਼ਮਾਨੇ 'ਚ। ਮਤਲਬ ਜਿੱਥੇ ਵੀ ਕੋਈ ਗੱਲ ਕਰੋ, ਟੋਲਰੈਂਸ ਲੈਵਲ ਇਜ਼ ਬਿਕਮ ਸੋ ਲੋ ਇਨ ਕਪਲਸ ਕਿ ਉੱਥੇ ਸਾਰੇ ਮਤਲਬ ਕੋਈ ਵੀ ਛੋਟੀ ਜਿਹੀ ਗੱਲ ਹੁੰਦੀ ਹੈ, ਸੋ divorce becomes the first play card with everybody. ਸਾਡੀ ਫਿਲਮ ਵੀ also kind of gives that message that there are kids involved. ਬੱਚੇ ਜਦੋਂ ਹੋ ਜਾਂਦੇ ਆ ਵਿਆਹ 'ਚ, ਉਹ ਕਿਸ ਤਰ੍ਹਾਂ ਮਤਲਬ ਇੱਕ ਸਿਸਟਮ ਸਾਡਾ ਕੰਪਲਿਕੇਟ ਹੋ ਜਾਂਦਾ। ਸੋ it's a good take on different ਜਨਰੇਸ਼ਨ ਆਲਸੋ। ਕਿਸ ਤਰ੍ਹਾਂ ਇੱਕ ਜਨਰੇਸ਼ਨ ਜਿਹੜੀ ਸਾਡੀ ਮਾਂ ਪਿਓ ਦੀ ਜਨਰੇਸ਼ਨ ਸੀ, ਉਹ ਕਿਸ ਤਰ੍ਹਾਂ ਵਿਆਹ ਨੂੰ ਪਰਸੀਵ ਕਰਦੀ ਸੀ, ਸਾਡੀ ਜਨਰੇਸ਼ਨ ਕਿੱਦਾਂ ਕਰਦੀ ਹੈ, ਤੇ ਸਾਡੀ ਆਉਣ ਵਾਲੀ ਜਨਰੇਸ਼ਨ ਉਹ ਕਿਸ ਤਰ੍ਹਾਂ ਇੱਕ ਮੈਰਿਜ ਦੇ ਕਨਸੈਪਟ ਨੂੰ perceive ਕਰਦੀ ਹੈ। So that's a take which we've taken. So ਇੱਕ ਕੈਰੈਕਟਰ ਜੋ ਹੈ ਤੁਹਾਡਾ ਫਿਲਮ ਦੇ ਵਿੱਚ, ਉਸ ਦਾ ਨਾਮ ਕੀ ਹੈ? ਮੇਰਾ ਜੀ ਮੇਰੇ ਕੈਰੈਕਟਰ ਦਾ ਨਾਮ ਇਸ ਫਿਲਮ 'ਚ ਹੈਗਾ ਕੈਲੀ। Kelly. And Kelly basically is from London, and ਉਹ ਉੱਥੇ ਇੱਕ working woman ਹੈ, ਜਿਹੜੀ independent ਹੈ, and she's doing very well for herself, and she's settled, she's married, and she has 2 kids. Jimmy plays the husband. ਸੋ ਕੈਲੀ ਦਾ ਜੋ ਕਰੈਕਟਰ ਹੈ, ਜਿਵੇਂ ਤੁਸੀਂ ਦੱਸਿਆ ਕਿ ਇਹ ਫਿਲਮ ਇਸ ਬਾਰੇ ਹੈ ਕਿ ਅੱਜ ਕੱਲ੍ਹ ਨਾ ਬਹੁਤ ਟੋਲਰੈਂਸ ਲੈਵਲ ਘੱਟ ਚੁੱਕਾ ਹੈ ਕਪਲਸ ਦੇ ਵਿੱਚ ਵੀ, ਸੋ ਡਿਵੋਰਸ ਤੱਕ ਗੱਲ ਬਹੁਤ ਈਜ਼ੀਲੀ ਪਹੁੰਚ ਜਾਂਦੀ ਹੈ।
ਸੋ ਜਿਹੜਾ ਤੁਹਾਡਾ ਕਰੈਕਟਰ ਹੈ ਤੁਸੀਂ ਉਹਨੂੰ ਨਿਭਾਉਣ ਦੇ ਲਈ ਕੋਈ ਰਿਸਰਚ ਕੀਤੀ ਜਾਂ ਆਸ-ਪਾਸ ਕਹਾਣੀਆਂ ਇਦਾਂ ਦੀਆਂ ਚੱਲਦੀਆਂ ਰਹਿੰਦੀਆਂ ਸੀ ਜਾਂ ਰਿਸ਼ਤੇਦਾਰੀ ਦੇ ਵਿੱਚ ਕਦੀ ਕਿਤੇ ਦੇਖਿਆ ਹੋਵੇ? ਸੋ ਕਿੱਥੋਂ ਹੈਲਪ ਮਿਲੀ ਉਹ ਕਰੈਕਟਰ ਪ੍ਰਿਪੇਅਰ ਕਰਨ ਲਈ? ਮੈਨੂੰ ਤੇ ਲੱਗਦਾ ਹਰ ਇੱਕ ਪਾਸੇ ਤੁਸੀਂ ਵੇਖੋ ਅੱਜ ਕੱਲ੍ਹ ਇਹੀ ਪ੍ਰੋਬਲਮ ਹੈ। ਮੇਰੇ ਤੇ ਮਤਲਬ ਜਾਣ ਦੀ ਕਿਤੇ ਲੋੜ ਹੀ ਨਹੀਂ ਪੈਂਦੀ ਬਿਕੋਜ਼ ਜਿਹਦੇ ਨਾਲ ਗੱਲ ਕਰੋ ਉਹਨਾਂ ਦਾ ਇਹੀ ਸਟੋਰੀ ਹੈ ਸਾਰਿਆਂ ਦੀ। ਮੈਨੂੰ ਇਹਨੇ ਆਹ ਕਹਿਤਾ, ਮੈਨੂੰ ਉਹਨੇ ਉਹ ਕਹਿਤਾ, ਦਿਸ ਇਜ਼ ਵਾਟ ਇਜ਼ ਹੈਪਨਿੰਗ, ਇਨ-ਲॉज ਦੇ ਨਾਲ, ਸੱਸ ਨੂੰ ਦੇ ਨਾਲ ਕੀ ਹੋ ਰਿਹਾ, ਸਹੁਰੇ ਸਾਹਿਬ ਨਾਲ ਕੀ ਹੋ ਰਿਹਾ। ਸੋ ਆਈ ਥਿੰਕ ਇਟਸ ਅ ਵੈਰੀ ਕਾਮਨ ਥ੍ਰੈਡ ਵਿਚ ਵੀ ਹੈਵ ਪਿਕਡ ਅਪ। ਜਿਹੜੀ ਤੁਸੀਂ ਸੀਨਸ ਵੀ ਸਾਡੇ ਦੇਖੋਗੇ, ਡਾਇਲੌਗਸ ਵੀ ਦੇਖੋਗੇ, ਵੈਰੀ ਡੇ ਟੂ ਡੇ ਵਿਦ ਦ ਇੰਟਰੈਕਸ਼ਨ, ਜਿਹੜੀ ਬੱਚਿਆਂ ਨਾਲ ਇੰਟਰੈਕਸ਼ਨ ਹੁੰਦੀ ਹੈ, ਜਿਹੜੀ ਇਨ-ਲॉज ਨਾਲ ਹੁੰਦੀ ਹੈ, ਹਸਬੈਂਡ ਵਾਈਫ ਆਪਸ 'ਚ ਕਿਸ ਤਰ੍ਹਾਂ ਪਰਸੈਪਸ਼ਨ ਹੁੰਦਾ ਹੈ। ਪਹਿਲਾਂ ਸਾਡੇ ਵਿਆਹ ਜਿਹੜੇ ਦਿਖਾਉਂਦੇ ਸੀਗੇ ਰਿਲੇਸ਼ਨਸ਼ਿਪ ਵਿੱਚ ਉਹ ਮੋਰ ਇੰਡੀਆ ਸੈਂਟਰਿਕ, ਪੰਜਾਬ ਸੈਂਟਰਿਕ। ਹੁਣ ਕਿਉਂਕਿ ਫੈਮਲੀਜ਼ ਇਮੀਗ੍ਰੇਟ ਕਰ ਗਈਆਂ ਨੇ ਬਾਹਰ, ਉਹ ਉੱਦਾਂ ਕੀ ਸਿਚੁਏਸ਼ਨ ਬਣਦੀਆਂ ਨੇ। ਪਹਿਲਾਂ ਇੱਕ ਲੇਡੀ ਜਿਹੜੀ ਹੈ ਉਹ ਹਾਊਸ ਵਾਈਫ ਹੁੰਦੀ ਸੀ, ਉਹਨਾਂ ਦਾ ਇੱਕ ਸਰਟਨ ਦਾਇਰਾ ਸੀਗਾ, ਪਰ ਹੁਣ women have become independent, they're earning for themselves। ਤਾਂ ਉਹ ਕਿਸ ਤਰ੍ਹਾਂ sort of kind of imbalance ਹੋ ਜਾਂਦਾ ਕਈ ਵਾਰੀ, ਮਿਸਕਮਿਊਨੀਕੇਸ਼ਨ, ਮਿਸਕਨਸੈਪਸ਼ਨਸ ਪੈਦਾ ਹੋ ਜਾਂਦੀਆਂ ਨੇ। ਸੋ ਉਹ ਚੀਜ਼ਾਂ ਲੈ ਕੇ ਆਈ ਥਿੰਕ I've observed pretty much people around me ਕਿ ਕਿਸ ਤਰ੍ਹਾਂ ਸਾਰੇ ਕਈ ਵਾਰੀ ਕਰਦੇ ਨੇ, ਆਪਣਾ ਜਿਹੜਾ ਦਿਲ ਖੋਲਦੇ ਨੇ ਕਿ ਸਾਡੇ ਨਾਲ ਆ ਰਿਹਾ ਹੋ ਰਿਹਾ। So I think it was pretty easy that way to connect to this character and to understand that what exactly this character is। ਸੋ ਵਕੀਲ ਸਿੰਘ ਨਾ ਉਹਨਾਂ ਨੇ ਫਿਲਮ ਇਹ ਕੀਤੀ ਆ, ਡਾਇਰੈਕਟ ਕੀਤੀ ਆ, ਤੂੰ ਹੋਵੇਂ ਮੈਂ ਹੋਵਾਂ। ਪਹਿਲਾਂ ਵੀ ਆਈ ਥਿੰਕ ਉਹ ਫਿਲਮਸ ਕਰ ਚੁੱਕੇ ਨੇ, ਬਣਾ ਚੁੱਕੇ ਨੇ 2 ਫਿਲਮਸ ਨਾ ਪਹਿਲਾਂ ਵੀ। ਵਕੀਲ ਜਿਹੜੇ ਨੇ ਉਹ ਬੇਸਿਕਲੀ ਉਹ ਕਾਫੀ ਦੇਰ ਇੰਡਸਟਰੀ 'ਚ ਰਹੇ ਨੇ। ਉਹਨਾਂ ਨੇ ਅਸਿਸਟ ਕੀਤਾ ਸੀ, ਮੰਜੀ ਨੂੰ ਅਸਿਸਟ ਕੀਤਾ ਸੀਗਾ, ਸਮੀਪ ਕੰਗ ਨੂੰ ਉਹਨਾਂ ਨੇ ਅਸਿਸਟ ਕੀਤਾ ਸੀਗਾ। ਸੋ ਦਿਸ ਇਜ਼ ਹਿਸ ਫਰਸਟ ਟੈਕਨੀਕਲੀ ਲਾਈਕ ਐਨ ਇੰਡੀਪੈਂਡੈਂਟ ਫਿਲਮ ਵਿਚ ਇਜ਼ ਡਾਇਰੈਕਟਡ ਐਂਡ ਉਹਨਾਂ ਨੇ ਸਬਜੈਕਟ ਬਹੁਤ ਵਧੀਆ ਲੈ ਕੇ ਆਏ ਸੀਗੇ ਟੂ ਅਸ। So which made complete sense to do this and I think ਉਹ ਬਹੁਤ ਕਲੀਅਰ ਨੇ ਆਪਣੇ ਆਈਡੀਆ 'ਚ ਕਿ ਉਹ ਕੀ ਬਣਾਉਣਾ ਚਾਹੁੰਦੇ ਆ। ਬਾਕੀ the team is very good। We have our producers who are Harry Panu from Canada Intact Films and we have very filmy productions from India ਜਿਹੜੇ film produce ਕਰ ਰਹੇ ਨੇ and ਇਹਦੇ 'ਚ besides myself of course Jimmy Shergill ਨੇ, ਇਹਦੇ 'ਚ ਸੱਜਣ ਨਦੀਮ ਨੇ ਜਿਹੜੇ ਬਹੁਤ ਵਧੀਆ ਸਿੰਗਰ ਨੇ, ਦਿਲਬਰ ਆਰਿਆ ਨੇ, ਸੀਮਾ ਕੌਸ਼ਲ, ਅਨੀਤਾ ਦੇਵਗਨ ਜੀ ਨੇ। So there are a lot of good actors we have in the film and ਜਿੰਨੇ required ਨੇ ਉਹਨੇ ਨੇ, so it's not ਕਿ ਬਹੁਤ ਜ਼ਿਆਦਾ ਨੇ ਤੇ ਬਹੁਤ characters ਨੇ, but ਜਿੰਨੇ ਨੇ ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਆਪਣਾ ਰੋਲ and I think it's a very balanced film। ਸੋ ਜਦੋਂ ਇੰਨੇ ਸਾਰੇ ਐਕਟਰ ਹੁੰਦੇ ਨੇ, ਫਿਰ ਵੀ ਬਹੁਤ ਸਾਰੇ ਐਕਟਰ ਨੇ ਨਾ, ਤੁਸੀਂ 6-7 ਨਾਮ ਤਾਂ ਤੁਸੀਂ ਲੈ ਚੁੱਕੇ ਹੋ। ਸੋ ਕਈ ਵਾਰੀ ਇੰਨੇ ਮਲਟੀ ਸਟਾਰਰ ਫਿਲਮ ਦੇ ਵਿੱਚ ਇਹ ਹੁੰਦਾ ਕਿ ਐਕਟਰ ਦੀ ਇੱਕ ਜੋ ਸਟਾਰ ਹੋਵੇ ਉਹਦੀ ਈਗੋ ਸਾਹਮਣੇ ਆ ਜਾਂਦੀ, ਨਹੀਂ ਸਕਰੀਨ ਸਪੇਸ ਮੈਨੂੰ ਜ਼ਿਆਦਾ ਚਾਹੀਦੀ ਹੈ, ਸੋ ਆਪਣੇ ਹਿਸਾਬ ਦੇ ਨਾਲ ਸਕ੍ਰਿਪਟ ਦੇ ਵਿੱਚ ਚੇਂਜਸ ਕਰਵਾ ਦਿੰਦਾ ਔਨ ਦ ਸ਼ੂਟ ਡੇ। ਕੋਈ ਤੁਹਾਡੀ ਫਿਲਮ ਦੇ ਵਿੱਚ ਉਹ ਇੱਕ ਕ੍ਰੀਏਟਿਵ ਕਨਫਲਿਕਟ ਹੋਇਆ ਕਦੀ ਸ਼ੂਟ ਦੇ ਦੌਰਾਨ? ਕ੍ਰੀਏਟਿਵ ਕਨਫਲਿਕਟ ਜ਼ਰੂਰੀ ਨਹੀਂ ਇਹ ਹੁੰਦਾ ਕਿ ਹਮੇਸ਼ਾ ਐਕਟਰ ਆਪਣਾ ਰੋਲ ਵਧਾਉਣ ਲਈ ਕਰਦਾ ਹੈ। We always encourage creative discussions honestly between directors and actors because ਉਹ ਕਿਤੇ ਨਾ ਕਿਤੇ ਕਈ ਵਾਰੀ I would say ਕਿ ਡਾਇਰੈਕਟਰ ਦਾ ਇੱਕ ਆਪਣਾ ਵਿਜ਼ਨ ਹੁੰਦਾ ਹੈ, ਐਕਟਰ ਜਿੱਦਾਂ ਆਪਣਾ ਇੱਕ ਪਰਸੈਪਸ਼ਨ ਲੈ ਕੇ ਚੱਲਦਾ ਕਿ ਮੈਨੂੰ ਆਹ ਕੈਰੈਕਟਰ ਇਹੋ ਜਿਹਾ ਲੱਗਦਾ। ਜਦੋਂ ਉਹ ਦੋਨੋਂ ਸੋਰਸਿਸ ਇਕੱਠੀਆਂ ਹੁੰਦੀਆਂ ਨੇ, ਸੋ ਵੈਨ ਦੇ ਰੋਲ ਅ ਫਿਲਮ, ਕਈ ਵਾਰੀ ਕੀ ਹੁੰਦਾ ਕਿ I have worked with a lot of directors where directors are like ਨਹੀਂ ਸਾਨੂੰ ਇਹੀ ਚਾਹੀਦਾ। Sometimes the actor says ਨਹੀਂ I feel ਕਿ ਇਹ ਥੋੜਾ ਜਿਹਾ different ਇਸ ਤਰ੍ਹਾਂ ਕਰ ਸਕਦੇ ਹਾਂ, ਉਸ ਤਰ੍ਹਾਂ ਕਰ ਸਕਦੇ ਹਾਂ। Some people love variation, some directors love variation। ਉਹ ਕਹਿੰਦੇ ਨਹੀਂ ਆਹ ਸਾਨੂੰ ਚੰਗਾ ਲੱਗਿਆ। Some directors are very clear ਕਿ ਨਹੀਂ ਸਾਨੂੰ ਇਸ ਤਰ੍ਹਾਂ ਹੀ ਚਾਹੀਦਾ and sometimes it works। ਕਿ ਹਾਂਜੀ ਉਹਨਾਂ ਦਾ ਕਨਵਿਕਸ਼ਨ ਇੰਨਾ ਹੁੰਦਾ ਕਿ maybe sometimes the actor can't see a whole picture ਕਿ ਕਿਸ ਤਰ੍ਹਾਂ ਇਹ ਲੱਗੂਗਾ ਫਾਈਨਲ ਸਕਰੀਨ ਤੇ। So sometimes it comes out really well, but sometimes I believe that actor ਦਾ ਵੀ ਇੱਕ response plus I feel ਕਿ experience also matters। experience ਵੀ ਸਿਖਾਉਂਦਾ ਹੈ ਕਿ ਕੀ ਚੀਜ਼ ਕਈ ਵਾਰੀ ਨਹੀਂ ਕਲਿੱਕ ਕਰਦੀ ਜਾਂ ਕਈ ਵਾਰੀ ਇਹ ਅਸੀਂ ਇਨਪੁਟ ਕਰ ਸਕਦੇ ਹਾਂ ਕਿ ਨਹੀਂ ਇਹਨੂੰ ਥੋੜਾ ਜਿਹਾ ਏਦਾਂ ਡਿਫਰੈਂਟਲੀ। ਬਿਕਾਜ਼ ਹੁਣ ਕਈ ਵਾਰੀ ਸਾਡੀ ਐਜ਼ ਐਕਟ੍ਰੈਸਿਸ ਦਾ ਰੋਲ ਹੁੰਦਾ ਹੈ, ਹਾਊਸ ਵਾਈਫ ਦਾ ਰੋਲ ਹੈ ਜਾਂ ਗਰਲਫ੍ਰੈਂਡ ਦਾ ਰੋਲ ਹੈ ਜਾਂ ਕਾਲਜ ਉਹਨਾਂ ਦੇ ਲਵ
ਕਪਲ ਦਾ ਰੋਲ ਹੈ। ਸੋ ਇਟਸ ਅ ਵੈਰੀ ਜੈਨਰਿਕ ਰੋਲ। ਕਈ ਵਾਰੀ ਲਿਖਿਆ ਹੁੰਦਾ ਸਕ੍ਰਿਪਟ ਤੇ ਬੜਾ, ਤੁਸੀਂ ਮੈਨੂੰ ਸ਼ੁਰੂ ਫਰਸਟ 10 years ਆਫ ਮਾਈ ਲਾਈਫ ਮੇਰੇ ਜਿੰਨੇ ਵੀ ਮੈਨੂੰ ਆਫਰ ਹੋਏ ਸੀ ਰੋਲਸ, ਉਹਨਾਂ ਦਾ ਇਹੀ ਸੀਗਾ ਡਿਸਕ੍ਰਿਪਸ਼ਨ ਕਿ ਤੁਸੀਂ ਬਸ ਇੱਕ ਸੋਹਣੇ ਜਿਹੇ ਚਰਪੀ ਹੈਪੀ ਕਾਲਜ ਗੋਇੰਗ ਲੜਕੀ ਦਾ ਰੋਲ ਹੈ। Yeah. ਸੋ ਉਹ ਹੁਣ ਸਟੈਂਡਰਡ ਸਾਡੀ ਕਈ ਵਾਰੀ ਹੁੰਦੀ ਸੀ ਕਿ ਸਾਰੇ ਇਹੀ ਕਰਦੇ ਸੀਗੇ, ਬਟ ਦੈਟ ਡਿਪੈਂਡਸ ਔਨ ਐਨ ਐਕਟਰ ਕਿ ਤੁਸੀਂ ਉਹਨੂੰ ਕਿੰਨਾ ਇਨੋਵੇਟ ਕਰ ਸਕਦੇ ਹੋ, ਕਿੰਨਾ ਡਿਫਰੈਂਟਲੀ ਪੇ ਕਰ ਸਕਦੇ ਹੋ। ਹੁਣ ਕਾਲਜ ਦੀਆਂ ਕੁੜੀਆਂ ਕਿੰਨੀਆਂ ਹੀ ਵੱਖਰੀ ਹੁੰਦੀਆਂ ਨੇ, ਕੋਈ ਬਹੁਤ ਹਾਸਾ ਮਜ਼ਾਕ ਹੁੰਦਾ ਹੈ, ਕੋਈ ਬਹੁਤ ਸੀਰੀਅਸ ਹੁੰਦੀ ਹੈ, ਕੋਈ ਬਹੁਤ ਐਂਗਰੀ ਹੁੰਦੀ ਹੈ, ਕੋਈ ਬਹੁਤ ਸ਼ਾਰਟ ਟੈਂਪਰਡ ਹੁੰਦੀ ਹੈ। ਸੋ ਵੀ ਜਸਟ ਵਾਂਟ ਟੂ ਪਲੇ ਦੈਟ ਵਿਦ ਡਿਫਰੈਂਟ। ਸੋ ਆਈ ਥਿੰਕ ਕ੍ਰੀਏਟਿਵ ਡਿਸਕਸ਼ਨਸ ਹੋਣੀ ਵੀ ਚਾਹੀਦੀ ਹੈ, ਹੁੰਦੀਆਂ ਵੀ ਨੇ। ਇਸ ਫਿਲਮ 'ਚ ਵੀ ਹੋਈਆਂ ਸੀਗੀਆਂ, ਕਈ ਮੰਨ ਲੀਆਂ, ਕਈ ਨਹੀਂ ਮੰਨੀਆਂ। ਮਤਲਬ ਸਰ ਵਕੀਲ ਸਾਹਿਬ ਨੇ, ਨਾਮ ਹੀ ਉਹਨਾਂ ਦਾ ਵਕੀਲ ਹੈ, ਉਹਨਾਂ ਨੇ ਕੋਈ ਕੇਸ ਤਾਂ ਨਹੀਂ ਖੜਾ ਕਰ ਦਿੱਤਾ ਲਿਆ ਕੇ? ਨਹੀਂ ਨਹੀਂ ਜੀ, ਕੋਈ ਸ਼ੁਕਰ ਹੈ ਕੋਈ ਕੇਸ ਨਹੀਂ ਹੋਇਆ, ਬਟ ਇਟ ਵਾਸ ਅ ਲਵਲੀ ਫਿਲਮ। ਦ ਟੀਮ ਵਰਕ ਵਾਸ ਵੈਰੀ ਗੁੱਡ, ਪਲੱਸ ਪ੍ਰੋਡਕਸ਼ਨ ਵੈਲਿਊ ਤੁਸੀਂ ਦੇਖੋਗੇ ਕਿ ਬਹੁਤ ਵਧੀਆ ਨੇ। ਅਸੀਂ ਇਹ ਸਾਰੀ ਫਿਲਮ ਸ਼ੂਟ ਲੰਡਨ ਕੀਤੀ ਹੈ, ਸੋ ਵਿਜ਼ੂਅਲੀ ਆਲਸੋ ਇਟ ਲੁਕਸ ਲਾਈਕ ਕਿ ਹਾਂਜੀ ਇਹ ਜੈਨੂਇਨ ਹੀ ਲੱਗਦਾ ਕਿ ਇਹ ਕਪਲ ਬਿਲੋਂਗਸ ਟੂ ਲੰਡਨ ਐਂਡ ਉੱਥੇ ਰਹਿ ਰਹੇ ਇੰਨੇ ਸਾਲਾਂ ਦੇ। ਐਂਡ ਸੋ ਮਿਹਨਤ ਤੇ ਸਾਰਿਆਂ ਨੇ ਕੀਤੀ ਹੈ, ਵਕੀਲ ਨੇ ਵੀ ਕਾਫੀ, ਹਿਸ ਇਨਪੁਟ ਇਜ਼ ਵੈਰੀ ਗੁੱਡ ਐਜ਼ ਅ ਫਰਸਟ ਫਿਲਮ ਜੀ। ਸੋ ਪਾਣੀ ਦੀਆਂ ਛੱਲਾਂ ਹੋਵਣ ਤੂੰ ਹੋਵੇਂ ਮੈਂ ਹੋਵਾਂ ਨਾ, ਸੋ ਨਾਮ ਮੈਂ ਉੱਥੋਂ ਹੀ ਲਿਆਂਦਾ, ਜਾਂ ਨਾਮ ਦੇ ਉੱਤੇ ਵੀ ਥੋੜੀ ਡਿਸਕਸ਼ਨ ਕੀਤੀ ਸੀ ਕਿ ਫਿਲਮ ਦਾ ਟਾਈਟਲ ਕੀ ਹੋਣਾ ਚਾਹੀਦਾ? No, I think title was unanimous from the beginning. ਸਾਰਿਆਂ ਨੇ ਕਹਿਣਾ ਚਲੋ ਇਹ ਵਧੀਆ। So it's also sort of a recollection ਜਦੋਂ ਲੋਕਾਂ ਨੇ ਕਿਹਾ ਕਿ ਉਹ ਸਾਨੂੰ ਯਾਦ ਹੈ ਉਹ ਗਾਣਾ ਆਇਆ ਸੀਗਾ, ਤੂੰ ਹੋਵੇਂ ਮੈਂ ਹੋਵਾਂ। So I felt everyone thought ਕਿ ਨਹੀਂ ਇਹ ਨਾ ਵਧੀਆ ਹੈ, and it's synonymous to what me and Jimmy have done before on screen. Chemistry ਜਦੋਂ click ਕਰਦੀ ਹੈ, ਇੱਕ ਵਾਰ ਨਹੀਂ, ਦੋ ਵਾਰ ਨਹੀਂ, so people think that this is something which we should present again, sort of a ਜਿੱਦਾਂ ਕਹਿ ਰਹੀਏ old mixed with new sort of presentation. So it was good, yeah, it was fun. ਹਾਂ, ਮੰਨਤ ਫਿਲਮ ਆਈ ਸੀ, ਅਸੀਂ ਉਦੋਂ ਵੱਡੇ ਹੋ ਰਹੇ ਸੀ, ਕਾਲਜ ਜਾਣ ਲੱਗੇ ਸੀ। ਸਾਡਾ ਮਤਲਬ ਮੇਰੇ ਵਰਗੇ ਬਹੁਤ ਸਾਰੇ ਹੋਰ ਮੁੰਡਿਆਂ ਦਾ ਕ੍ਰਸ਼ ਸੀਗੇ ਤੁਸੀਂ ਨਾ, ਕਿ ਤੇਰਾ ਮੇਰਾ ਵੱਡੇ ਹੋ ਰਹੇ ਸੀ, it makes me sound very old now. ਸੀ ਨਾ, ਤੇ ਤਾਂ ਕਰਕੇ ਕਹਿ ਰਿਹਾ ਕ੍ਰਸ਼ ਆਬਵੀਅਸਲੀ। ਸੋ ਉਦੋਂ ਉਸ ਮੰਨਤ ਦੇ ਵਿੱਚ ਕਿੰਨੇ ਪਿਆਰੇ ਗਾਣੇ ਸੀ, ਉਮਰਾਂ ਦੀ ਸਾਂਝ ਹੋਵੇ, ਪਾਣੀ ਦੀਆਂ ਛੱਲਾਂ ਹੋਵਣ, ਵਿਛੋੜਾ ਬੁਰੀ ਚੀਜ਼ ਹੈ। ਉਸ ਤੋਂ ਬਾਅਦ ਤੇਰਾ ਮੇਰਾ ਕੀ ਰਿਸ਼ਤਾ ਦੇ ਵਿੱਚ ਵੀ ਬਹੁਤ ਸਾਰੇ ਗਾਣੇ ਸੀ, ਵਨ ਆਫ ਮਾਈ ਫੇਵਰਿਟ ਹੱਥਾਂ ਦੀਆਂ ਲਕੀਰਾਂ। ਸੋ ਇਸ ਫਿਲਮ ਦੇ ਵਿੱਚ ਵੀ ਮਿਊਜ਼ਿਕ ਦੇ ਉੱਤੇ ਵੀ ਧਿਆਨ ਦਿੱਤਾ ਗਿਆ ਬਹੁਤ ਜ਼ਿਆਦਾ ਗਾਣਿਆਂ ਦੇ। ਮਿਊਜ਼ਿਕ ਬੜਾ ਵਧੀਆ ਜੀ, ਜਸਬੀਰ ਜੱਸੀ ਜੀ ਨੇ ਸਾਡਾ ਮਿਊਜ਼ਿਕ ਦਿੱਤਾ ਇਹਦੇ 'ਚ, ਪਲੱਸ ਵੀ ਹੈਵ ਸਿੰਗਰਸ ਲਾਈਕ ਫਿਰੋਜ਼ ਖਾਨ ਤੇ ਜਸਪਿੰਦਰ ਨਰੂਲਾ ਜੀ, ਜਿਨ੍ਹਾਂ ਨੇ ਸਾਡਾ ਫਿਲਮ ਤੇਰੇ ਬਿਨ ਜਿਹੜਾ ਟਾਈਟਲ ਸੌਂਗ ਹੈ, that has been sung by them. And then we have another song which is London based, which is a ਵਿਆਹ ਵਾਲਾ song. So I think it's a good mix. It's not ਬਹੁਤ hardcore ਪੰਜਾਬੀ beats ਨਹੀਂ ਅਸੀਂ ਕਵਾਂਗੇ, but more like romantic, because I think Jimmy and myself, ਸਾਡਾ forte romance ਰਿਹਾ ਹੈਗਾ, and people like to see that feel in music also. So somewhere, yeah, personally I like the songs. ਸੋ ਜਿਮੀ ਸ਼ੇਰਗਿੱਲ ਹੈ ਨਾ, ਬਹੁਤ ਕਮਾਲ ਦੇ ਅਦਾਕਾਰ ਨੇ, ਉਹਨਾਂ ਦੇ ਨਾਲ ਤੁਸੀਂ ਸ਼ੁਰੂਆਤ ਕੀਤੀ, ਉਹਨਾਂ ਦੇ ਨਾਲ ਬਾਅਦ ਦੇ ਵਿੱਚ ਹੋਰ ਫਿਲਮਸ ਵੀ ਕੀਤੀਆਂ। ਸੋ ਹੁਣ ਦੁਬਾਰਾ ਰਿਵਾਈਵ ਕੀਤੀਆਂ ਮੈਮਰੀਜ਼, ਕਿ ਜਦੋਂ ਉਹ ਸ਼ੂਟ ਦੇ ਦਿਨ ਸੀ ਤਾਂ ਉਦੋਂ ਕਿਸ ਤਰੀਕੇ ਦਾ ਹੁੰਦਾ ਸੀ, ਤੇ ਹੁਣ ਕਿੰਨਾ ਕੁ ਚੇਂਜ ਆ ਗਿਆ? So my first hero was Jimmy Shergill. ਜੀ। ਜਦੋਂ ਮੈਂ ਫਿਲਮਾਂ ਸਟਾਰਟ ਕੀਤੀਆਂ, ਮੇਰੀ ਫਰਸਟ ਫਿਲਮ, ਬਿਕੋਜ਼ ਮੇਰਾ ਪਹਿਲਾ ਸ਼ੋ ਕਰੀਨਾ ਸੀਗਾ, ਮੈਂ 200 ਐਪੀਸੋਡਸ ਉਹਦੇ ਕੰਪਲੀਟ ਕਰਕੇ ਨਿਕਲੀ ਸੀ ਜਦੋਂ ਫਸਟ ਟਾਈਮ ਮੈਨੂੰ ਫੋਨ ਆਇਆ। ਐਂਡ ਐਕਚੁਅਲੀ ਇਟ ਵਾਸ ਵੈਰੀ ਫਨੀ ਸਟੋਰੀ ਕਿ ਇਹ ਮੰਨਤ ਦੀ ਕਾਸਟਿੰਗ ਚੱਲ ਰਹੀ ਸੀਗੀ। ਗੁਰਬੀਰ ਗਰੇਵਾਲ ਜਿਹੜੇ ਸਾਡੇ ਡਾਇਰੈਕਟਰ ਨੇ, ਉਹ ਇਹ ਫਿਲਮ ਲੱਭ ਰਹੇ ਸੀਗੇ, ਐਂਡ ਆਈ ਥਿੰਕ ਦੇ ਵਰ ਹੈਵਿੰਗ ਥੀਸ ਡਿਸਕਸ਼ਨਸ। ਸੋ I don't know, Jimmy must have talked. So ਮੈਨੂੰ ਇੱਕ ਵਾਰ ਸ਼ੋ ਖਤਮ ਹੋ ਗਿਆ ਸੀਗਾ, and I was planning to go, ਪਤਾ ਨਹੀਂ ਕੁਛ show was over just like 10 days ago, ਤੇ I get a message saying hi Kulraj and so and Jimmy. And I saw the message, I was like okay, I said मैं भी आगे कहता हूँ Jimmy. ਮੈਨੂੰ ਕੀ ਪਤਾ ਸੀ। So ਉਹਨੇ ਕਿਹਾ oh this is Jimmy Shergill. So I was like, I said, why will he message me, right? Like, so I was like, it's somebody playing a prank, So I said, मैं जवाब ही नहीं देता।
and जवाब नहीं देता. एक दिन हो गया, दूसरे दिन he called me up and he said, "Hi Kulraj," and I was like, "मेरी तो फिर," so I was like, "Hi, this is Kulraj." So he's like, "Oh, this is Jimmy Shergill, and I sent you a message." और मेरी बत्ती बंद हो गई. I was like, "Oh, I don't know." I got away with that. But then he said, "No, this is a film which we are planning, and we would like to meet you, regarding this." And then we had a meeting and all this stuff. So that was it. So he's been almost like a teacher to me, because just the first time when I did my film, I was so new to film and cinema and the medium. And pretty much he made me feel very comfortable on the sets and with the whole environment and everything. Learned a lot from him. So the comfort level definitely was there from the very beginning. And jadon sanu film second offer hui, it was again a good comfortable zone. Now also matlab sada ta we've been in touch all through this time, and somehow filma bhi offer hoiyan, ਉਹਨਾਂ ਨੇ ਵੀ ਕੀਤੀਆਂ offer, but somewhere pata nahi dates nahi mildiyan. I was busy, so he was busy, something. It did not work out, but a lot of times, a lot of people then pushed, said nahi karni chahiye. So then Akil got this subject, and we were like very happy ki chalo, we got a good subject to work with, and we will definitely want to work together again. ਬਿਲਕੁਲ ਕਰਿਆ ਕਰੋ ਫਿਲਮ ਹਰ 1 ਸਾਲ ਦੇ ਵਿੱਚ ਇੱਕ. ਇਹ ਲੱਗ ਰਿਹਾ ਸੀ ਜਿਵੇਂ ਨਾ ਆਪਾਂ ਬਾਲੀਵੁੱਡ ਦੇ ਵਿੱਚ ਦੇਖਿਆ ਮਾਧੁਰੀ ਦੀਕਸ਼ਿਤ, ਉਹ ਇੱਕ ਹਿੱਟ ਹੋ ਗਏ, ਬਾਅਦ ਦੇ ਵਿੱਚ ਵਿਆਹ ਕਰਾਇਆ, ਸ਼ਿਫਟ ਹੋ ਗਿਆ US. ਮੀਨਾਕਸ਼ੀ ਸ਼ੇਸ਼ਾਦਰੀ ਕਿੰਨੇ ਹਿੱਟ ਹੋਏ ਫਿਲਮ ਦੇ ਵਿੱਚੋਂ, ਵਿਆਹ ਕਰਾਇਆ, ਸ਼ਿਫਟ ਹੋ ਗਏ. ਤੁਸੀਂ ਹਿੱਟ ਹੋਏ, ਤੁਸੀਂ ਬਾਅਦ ਦੇ ਵਿੱਚ ਵੀ ਸ਼ਿਫਟ ਹੋ ਗਏ. ਵਿਆਹ ਨਹੀਂ ਕਰਾਇਆ. ਮੈਂ ਹਿੱਟ ਹੋ ਗਈ, ਵਿਆਹ ਨਹੀਂ ਕਰਾਇਆ, ਤੇ ਹੁਣ ਵੀ ਮੈਂ ਸ਼ਿਫਟ ਨਹੀਂ ਹੋਈ. I mean, I am based in Canada, but I do travel between India and internationally. ਆਣਾ ਜਾਣਾ ਲੱਗਿਆ ਰਹਿੰਦਾ ਹੈ, because work is there too. So ਇਹ ਜੀ ਸਾਡੀ ਮੇਰੀ ਹਿਸਟਰੀ, but I love to continue to do my work. ਮੈਂ ਇਹ ਥੋੜਾ ਜਿਹਾ ਕਿ ਸਿਲੈਕਟਿਵ ਹੋ ਜਾਣੀ ਹੈ in terms of my scripts and everything, but definitely I'm looking forward to doing more work. Punjabi, Hindi, everything. So what about OTT? ਉੱਥੇ ਆ ਰਹੇ ਹੋ ਜਲਦ ਕਿਤੇ, ਕੋਈ ਵੈਬ ਸੀਰੀਜ਼ ਦੇ ਵਿੱਚ, ਕੋਈ OTT the films, Netflix, Amazon, anything? OTT, I did one series in Hindi, which was on Z. Last year, I think it was on Z. Utto baad, because I was offered one or two things, but then I could not travel back to India. But hun, yes, there are a couple of things in offering which are looking very, very good. And web series is something which I want to continue with. ਤੇ ਉਹਦੇ ਤੇ ਮੈਨੂੰ ਫੋਕਸ ਹੈਗਾ. Punjabi also, I was offered web series, but I'm again keen to do feature films in Punjabi. So ਬਣਾਓ ਫਿਲਮਾਂ. ਤਾਂ ਹੁਣ ਟਾਈਮ ਮਿਲ ਜਾਂਦਾ ਦੇਖਣ ਦਾ, ਕੋਈ ਹਿੰਦੀ, ਕੋਈ ਇੰਗਲਿਸ਼ ਵੈਬ ਸੀਰੀਜ਼, ਕੋਈ ਜਿਹੜੀ ਰੀਸੈਂਟਲੀ ਦੇਖੀ ਹੋਵੇ ਤੁਹਾਨੂੰ, ਜਿਹਨੇ ਬਹੁਤ ਜ਼ਿਆਦਾ ਐਜ਼ ਅ ਪਰਸਨ ਚੇਂਜ ਕੀਤਾ ਹੋਵੇ, ਕੋਈ ਨਾ ਕੋਈ ਕੁਆਲਿਟੀਜ਼ ਕਿਸੇ ਦੇ ਕਰੈਕਟਰ ਦੇ ਵਿੱਚੋਂ ਪਿਕ ਕੀਤੀਆਂ ਹੋਣ? Lots of times. ਹਮੇਸ਼ਾ ਇੱਕ ਗੱਲ ਤੁਸੀਂ ਯਾਦ ਰੱਖਿਓ, ਐਜ਼ ਐਨ ਐਕਟਰ ਯੂ ਹੈਵ ਟੂ ਬੀ ਵੈਰੀ ਆਬਜ਼ਰਵੈਂਟ. ਤੇ ਇਹ ਜ਼ਰੂਰੀ ਨਹੀਂ ਹੁੰਦਾ ਤੁਸੀਂ ਦੂਜੇ ਸੀਰੀਜ਼ ਜਾਂ ਫਿਲਮਸ ਦੇਖ ਕੇ ਤੁਸੀਂ ਸਿੱਖਦੇ ਹੋ ਕੈਰੈਕਟਰਾਈਜੇਸ਼ਨ. ਤੁਸੀਂ ਆਮ ਲੋਕਾਂ ਨਾਲ ਮਿਲ ਕੇ, ਆਮ ਲੋਕਾਂ ਨਾਲ ਗੱਲਾਂ ਕਰਕੇ, ਉਹਨਾਂ ਦੇ ਨਾਲ ਰੂਬਰੂ ਹੋ ਕੇ ਤੁਸੀਂ ਬਹੁਤ ਕੁਝ ਸਿੱਖਦੇ ਹੋ. So you just have to be very observant as an actor. So that has been a lifelong lesson for me, and I've always kept learning, and today also I'm learning, and I'll keep learning. But ਇਹ ਹੈਗੀ ਚੀਜ਼ ਜੀ, with series ਜਿਹੜੀ recent ਨੇ, films ਨੇ, ਬਹੁਤ ਕੁਝ ਆ ਰਿਹਾ ਹੈ. Content ਇੰਨਾ ਬਣ ਰਿਹਾ ਹੈ, serious ਵੀ ਹੈਗਾ, comedy ਵੀ ਹੈਗਾ, Punjabi cinema ਹੀ ਇੰਨਾ change ਹੋ ਗਿਆ. I'm quite happy to see that there's so much happening. So many new actors are coming in, singers ਬਹੁਤ ਆ ਰਹੇ ਨੇ, films ਬਹੁਤ ਬਣ ਰਹੀਆਂ ਨੇ. But somehow, somewhere we have to also understand ਕਿ ਸਾਡੀ audience ਬੜੀ sharp ਹੈ, intelligent ਹੈ. ਅਸੀਂ ਉਹਨਾਂ ਨੂੰ ਵੀ ਚੰਗਾ content ਬਣਾ ਕੇ ਦੇਣਾ, because ultimately ਉਹੀ ਦੇਖਣਗੇ whatever we make. So I watch a lot of things, and I write myself, and in future planning to direct my films. So there are a lot of subjects ਜਿਹੜੇ ਪੰਜਾਬ ਨਾਲ ਜੁੜੇ ਹੋਏ ਆ, but ਅਸੀਂ ਬਣਾ ਹੀ ਨਹੀਂ ਰਹੇ ਉਹ ਚੀਜ਼ਾਂ. Romance is one of the biggest subjects which Punjab was associated with. ਜਿਹੜਾ ਸਾਡੀ ਹਿਸਟਰੀ ਚ ਸਟੋਰੀਜ਼ ਜਿਹੜੀ ਸਾਡੀ ਰੋਮਾਂਸ ਦੀ ਹੈ, ਸੈਕਰੀਫਾਈਸ ਦੀ ਹੈ, ਉਹ ਕਿਤੇ ਕਿਤੇ ਪਤਾ ਨਹੀਂ ਰਹਿ ਗਈਆਂ ਪਿੱਛੇ. ਉਹ ਤੇਰਾ ਮੇਰਾ ਕੀ ਰਿਸ਼ਤਾ ਦੇ ਵਿੱਚ ਵੀ ਇੱਕ ਸੀਨ ਆਉਂਦਾ ਨਾ, ਜਦੋਂ ਉਹ ਕੋਈ ਡਾਕੂਮੈਂਟਸ ਕੱਢਣ ਜਾਂਦੇ ਨੇ ਕਿਸੇ ਦੇ ਘਰ, ਮੀਤ ਤੇ ਰੱਜੋ, ਤੇ ਉਹ ਫੋਟੋਜ਼ ਲੱਗੀਆਂ ਹੁੰਦੀਆਂ ਨਾ ਹੀਰ ਰਾਂਝਾ ਦੀਆਂ, ਸੱਸੀ ਪੰਨੂ, ਹੀਰ ਰਾਂਝਾ, ਜਾਂ ਮਿਰਜ਼ਾ ਸਾਹਿਬਾ.
ਯੈਸ ਉਹ ਵੀ ਉਹ ਇੱਕ ਬਹੁਤ ਵਧੀਆ ਵੀ ਇੱਕ ਸੀਨ ਹੈ ਹਾਂ ਉਹ ਸਾਰੀਆਂ ਸਟੋਰੀਜ਼ ਰੋਮਾਂਸ ਦੀਆਂ ਫਿਰ ਮੀਤ ਦਾ ਕਰੈਕਟਰ ਦੱਸਦਾ ਜਿਹਨੂੰ ਕਿ ਸਾਰੇ ਲਵਰਸ ਜੋ ਨੇ ਪੰਜਾਬ ਤੋਂ ਹੀ ਹੋਏ ਨੇ ਐਬਸੋਲੂਟਲੀ ਉਹ ਐਕਚੁਅਲੀ ਇਟ ਵਾਸ ਜਸਟ ਟਰੂ ਕਿ ਇੰਨੀ ਸਾਡੀ ਬਹੁਤ ਸੋਹਣੀ ਕਹਾਣੀਆਂ ਨੇ ਸਟੋਰੀਜ਼ ਨੇ ਸਾਡੇ ਲੇਖਕ ਰਾਈਟਰਸ ਬੜੇ ਵਧੀਆ ਨੇ ਜੇ ਤੁਸੀਂ ਪੜ੍ਹਨ ਜਾਓ ਉਹਨਾਂ ਦੀ ਕਿਤਾਬਾਂ ਪੰਜਾਬ ਲਿਟਰੇਚਰ 'ਚੋਂ ਸੋ ਆਈ ਥਿੰਕ ਵੀ ਸ਼ੁਡ ਕਾਈਂਡ ਆਫ ਫੋਕਸ ਔਨ ਦੈਟ ਆਲਸੋ ਆਫ ਕੋਰਸ ਐਕਸ਼ਨ ਦਾ ਬੜਾ ਦੌਰ ਚੱਲ ਰਿਹਾ ਅੱਜ ਕੱਲ੍ਹ ਆਈ ਐਮ ਪਰਸਨਲੀ ਅ ਵੈਰੀ ਬਿਗ ਫੈਨ ਆਫ ਐਕਸ਼ਨ ਫਿਲਮਸ ਸੋ ਦ ਵੇ ਵੀ ਆਰ ਚੇਂਜਿੰਗ ਐਕਸ਼ਨ ਇਨ ਪੰਜਾਬੀ cinema is looking very good now. But again, I myself did an action film in, a woman-oriented one, ਯੈਸ which was very well accepted. People watch. ਮੈਨੂੰ ਪਹਿਲਾਂ ਕਹਿੰਦੇ ਸੀ ਨਹੀਂ ਨਹੀਂ ਉਹ nobody wants to watch ਕਿ ਬਈ ਕੁੜੀਆਂ ਬਈ ਇਹ ਕਰ ਰਹੀਆਂ ਨੇ ਮੈਂ ਕਿਹਾ ਕਿਉਂ ਮੈਂ ਕਿਹਾ ਪੰਜਾਬ is one of the biggest states where we've had like such good brave women whether ਹਰ ਇੱਕ field 'ਚ so why don't we focus on them so we can't ignore them whether it's sports people whether it's their storytelling ਆਪਣੀ day to day ਸਾਡੀ ਪਿੰਡਾਂ ਦੀਆਂ ਸਟੋਰੀਆਂ ਬਹੁਤ ਵਧੀਆ ਨੇ ਪਿਛਲੇ ਪੁਰਾਣੇ ਜ਼ਮਾਨੇ ਦੀਆਂ ਕਿੰਨੀਆਂ ਸਟੋਰੀਆਂ ਨੇ so I think we should do a little more interesting work but whatever they're coming with these days directors ਜਿਹੜੇ ਨਵੀਂ ਸਟੋਰੀਜ਼ ਲੈ ਕੇ ਆ ਰਹੇ ਉਹ ਵੀ ਬੜੇ ਇੰਟਰਸਟਿੰਗ ਨੇ and they're doing some fabulous job ਬਟ ਡੂ ਯੂ ਥਿੰਕ ਕਿ ਜਿਵੇਂ ਸਾਲ ਲੰਘ ਕੇ ਗਿਆ 2022 ਨਾ ਤੁਸੀਂ ਗੱਲਬਾਤ ਕੀਤੀ ਹੈ ਕਿ ਫਿਲਮਸ ਆਪਣੇ ਕੋਲ ਸਬਜੈਕਟ ਬਹੁਤ ਨੇ ਲੇਕਿਨ ਕੋਈ ਉਹਦੇ ਉੱਤੇ ਧਿਆਨ ਨਹੀਂ ਦੇ ਰਿਹਾ ਨਾ ਪੰਜਾਬੀ ਦੇ ਵਿੱਚ ਸੋ ਕੰਨੜਾ ਫਿਲਮ ਕੰਤਾਰਾ ਬਹੁਤ ਜ਼ਿਆਦਾ ਹਿੱਟ ਹੁੰਦੀ ਹੈ ਤਮਿਲੀਅਨ ਫਿਲਮ ਸੀਤਾ ਰਮਮ ਤੁਸੀਂ ਦੇਖੀ ਹੋਏਗੀ ਸ਼ਾਇਦ ਨਾ ਸੋ ਇਟ ਵਾਸ ਅ ਫੈਬੂਲਸ ਫਿਲਮ ਔਰ ਤੇਲਗੂ ਫਿਲਮ ਵਿਕਰਮ ਬਹੁਤ ਜ਼ਿਆਦਾ ਕਮਾਲ ਦੀ ਫਿਲਮ ਸੀ ਸੋ ਪਿਛਲੇ ਸਾਲ ਟੌਪ 10 ਫਿਲਮਸ ਦੀ ਅਗਰ ਗੱਲਬਾਤ ਕਰੀਏ ਇੰਡੀਅਨ ਫਿਲਮਸ ਦੀ ਓਬਵੀਅਸਲੀ ਇੰਡੀਆ ਦੇ ਵਿੱਚ ਪੰਜਾਬੀ ਸਿਨੇਮਾ ਵੀ ਆਉਂਦਾ ਤਮਿਲ ਤੇਲਗੂ ਕੰਨੜ ਸਾਰੇ ਆਉਂਦੇ ਨੇ ਸੋ ਉਸ ਦੇ ਵਿੱਚ ਪੰਜਾਬੀ ਟੌਪ 10 ਦੇ ਵਿੱਚ ਕਿਸੇ ਵੀ ਕ੍ਰਿਟਿਕ ਦੀ ਲਿਸਟ ਦੇ ਵਿੱਚ ਨਾਟ ਈਵਨ ਅ ਸਿੰਗਲ ਫਿਲਮ ਵਾਸ ਪੰਜਾਬੀ 4-5 ਤਮਿਲੀਅਨ ਸੀ ਫਿਲਮਸ ਤੇ 2-3 ਕੰਨੜਾ ਫਿਲਮ 2-3 ਹਿੰਦੀ ਫਿਲਮਸ ਲੇਕਿਨ ਪੰਜਾਬੀ ਕਿਤੇ ਸਟੈਂਡ ਆਊਟ ਹੀ ਨਹੀਂ ਕੀਤੀ ਪਿਛਲੇ 2-3 ਸਾਲਾਂ 'ਚ ਕੋਈ ਵੀ ਫਿਲਮ ਸੋ ਅਜਿਹਾ ਕਿਉਂ ਹੋ ਰਿਹਾ ਕਿਉਂਕਿ ਸਿਰਫ ਆਪਾਂ ਚੁਟਕਲਿਆਂ ਦੇ ਫਿਲਮ ਬਣਾ ਰਹੇ ਹਾਂ ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਇੰਗਲੈਂਡ ਦੇ ਵਿੱਚ ਹੀ ਸੇਮ ਉਹੀ ਸਬਜੈਕਟ ਦੇ ਉੱਤੇ ਫਿਲਮਸ ਬਣੀ ਜਾ ਰਹੀਆਂ ਨੇ ਤੁਸੀਂ ਆਪ ਹੀ ਜਵਾਬ ਦਿੱਤਾ ਸੀ ਸਬਸਿਡੀ ਉੱਥੇ ਸੋ ਗਵਰਨਮੈਂਟ ਨੂੰ ਤੁਸੀਂ ਪੁਸ਼ ਕਰੋ ਆਸਟ੍ਰੇਲੀਆ ਗਵਰਨਮੈਂਟ ਨੂੰ ਕਹੋ ਜੀ ਸਬਸਿਡੀ ਸਟਾਰਟ ਕਰੋ ਤੇ ਅਸੀਂ ਨਵੇਂ ਸਬਜੈਕਟ ਬਣਾਏ ਨੋ ਬਟ ਜੋਕਸ ਅਪਾਰਟ ਪੰਜਾਬੀ ਸਿਨੇਮਾ I'll tell you something ਕਿ ਤੁਸੀਂ ਇੱਕ ਚੀਜ਼ ਨੋਟ ਕਰੋ we've seen a lot of pushback also ਪੰਜਾਬੀ ਸਿਨੇਮਾ ਇੱਕ ਦੌਰ ਸੀਗਾ ਜਦੋਂ ਓਮਪੁਰੀ ਜੀ ਰਾਜ ਬੱਬਰ ਜੀ all these veterans were doing very very well ਆਪਣੇ ਪੰਜਾਬੀ ਸਿਨੇਮਾ ਨੂੰ ਲੈ ਕੇ ਬਹੁਤ ਸੋਹਣੀ ਸਟੋਰੀਆਂ ਬਣ ਰਹੀਆਂ ਸੀਗੀਆਂ ਫਿਲਮਾਂ ਬਣ ਰਹੀਆਂ ਸੀਗੀਆਂ ਐਂਡ ਦੈਨ ਸਡਨਲੀ ਵੀ ਫੇਸਡ ਐਨ ਐਮਰਜੈਂਸੀ ਇਨ ਦ ਸਟੇਟ ਜਦੋਂ ਸਾਡੇ ਸਿਨੇਮਾ ਥੀਏਟਰਸ ਬੰਦ ਹੋ ਗਏ ਫੈਮਲੀਜ਼ ਘਬਰਾਉਂਦੀਆਂ ਸੀ ਉਹ ਜਾਂਦੇ ਨਹੀਂ ਸੀ ਬਾਹਰ ਫਿਲਮਾਂ ਵੇਖਣ ਸੋ ਦੇਰ ਵਾਜ਼ ਅ ਸਡਨ ਸਲੰਪ ਜਦੋਂ ਸਾਡੀ ਫਿਲਮਾਂ ਬਿਲਕੁਲ ਹੀ ਬੰਦ ਹੋ ਗਈਆਂ ਲੋਕੀ ਪੈਸੇ ਨਹੀਂ ਪਾਉਂਦੇ ਸੀ ਬਿਕੋਜ਼ ਆਬਵੀਅਸਲੀ ਜਦੋਂ ਥੀਏਟਰ ਹੀ ਬੰਦ ਹੋ ਗਏ ਤੇ ਫਿਲਮਾਂ ਕੀ ਦੇਖਣੀਆਂ ਨੇ ਸੋ ਇਟ ਟੁੱਕ ਅ ਬੈਕ ਸਟੈਪ we got a little delayed in sort of progression of filmmaking ਫਿਰ ਦੌਰ ਸਟਾਰਟ ਹੋਇਆ early 2000s ਚ I still remember when ਜਦੋਂ ਮੰਨਤ ਬਣੀ ਸੀਗੀ ਉਦੋਂ ਇੰਨੀ the perception was not very big ਕਿ ਪੰਜਾਬੀ ਫਿਲਮ ਬਜਟ ਹੀ ਨਹੀਂ ਸੀਗੇ ਇੰਨੇ ਕਿਉਂਕਿ because nobody would take that risk viewership ਨਹੀਂ ਸੀ ਇੰਨੇ ਥੀਏਟਰਸ ਨਹੀਂ ਹੁੰਦੇ ਸੀਗੇ ਪੰਜਾਬ ਵਿੱਚ ਫੋਰਨ ਚ ਸਾਡੀ ਫਿਲਮਾਂ ਇੰਨੀਆਂ ਨਹੀਂ ਲੱਗਦੀਆਂ ਸੀ ਥੀਏਟਰਸ ਚ ਸੋ ਬੜੇ ਚੈਲੰਜਸ ਸੀ ਉਦੋਂ I still remember ਬਟ ਉਸ ਤੋਂ ਬਾਅਦ ਵਿਊਅਰਸ ਫਿਰ ਖੁੱਲਣ ਲੱਗੇ ਬਾਹਰ ਆਉਣ ਲੱਗੇ ਥੀਏਟਰਸ ਇਨਕਰੇਜ ਕੀਤੀ ਫੈਮਲੀਜ਼ ਜਾਣ ਲੱਗ ਗਈਆਂ women used to come out and watch films so that made a lot of difference ਜਦੋਂ ਆਡੀਅנס ਵੱਧ ਜਾਂਦੀ ਹੈ ਪ੍ਰੋਡਿਊਸਰਸ ਦਾ ਵੀ ਹੌਸਲਾ ਵੱਧ ਜਾਂਦਾ ਹੈ ਕਿ ਅਸੀਂ ਵੀ ਚਲੋ ਐਕਸਪੈਰੀਮੈਂਟ ਕਰੀਏ ਬਣਾਈਏ ਟੂ ਆਨਸਰ ਯੋਰ ਕੁਐਸਚਨ ਕਿ ਅਗਰ ਜੇ ਸਾਊਥ ਇਹ ਕਰ ਸਕਦੇ ਤੇ ਅਸੀਂ ਕਿਉਂ ਨਹੀਂ ਕਰ ਸਕਦੇ ਆਈ ਫੀਲ ਬਿਕੋਜ਼ ਸਾਊਥ ਦੀ ਬਹੁਤ ਹੀ ਕੱਟੜ ਇੱਕ ਥੀਏਟਰ ਆਡੀਅנס ਹੈ ਜਿਹੜੀ ਥੀਏਟਰ 'ਚ ਜਾਂਦੀ ਹੈ ਫਿਲਮਾਂ ਵੇਖਣ ਅਸੀਂ ਕਰ ਰਹੇ ਹਾਂ ਪੁਸ਼ ਬਟ ਵੀ ਸਟਿਲ ਨਾਟ ਕਮ ਟੂ ਦੈਟ ਪਾਰ ਕਿ ਨਹੀਂ ਅਸੀਂ ਜਾ ਕੇ ਜੀ ਥੀਏਟਰ 'ਚ ਫਿਲਮ ਦੇਖੀਏ ਹੁਣ ਪਾਇਰੇਸੀ ਇਸ਼ੂ ਹੈ it's becoming a very big issue whether it's Canada ਜਾਂ ਅਸੀਂ Australia ਮੈਨੂੰ ਨਹੀਂ ਪਤਾ but ਨਹੀਂ ਆਸਟ੍ਰੇਲੀਆ ਚ ਵੀ ਹੈ ਡੈਫੀਨਿਟਲੀ so that becomes again a setback ਕਿ ਲੋਕੀ ਕਹਿੰਦੇ there's some kind of a misconception ਕਿ ਨਹੀਂ ਥੀਏਟਰ 'ਚ ਕੀ ਦੇਖਣੀ ਟੀਵੀ ਤੇ ਹੀ ਦੇਖ ਲਓ ਡੱਬੇ ਤੇ ਆ ਜਾਣੀ ਇੱਥੇ ਇਹ ਚੱਲਦਾ ਨਾ ਡੱਬੇ ਤੇ ਆ ਜਾਣੀਆਂ ਤੇ ਬਟ ਤੁਸੀਂ ਇੱਕ ਗੱਲ ਨੋਟ ਕਰੋ ਜੇ ਆਪਾਂ ਫਿਲਮਾਂ ਜੇ ਨਹੀਂ ਵੇਖਾਂਗੇ ਥੀਏਟਰ 'ਚ ਤੁਸੀਂ ਕਿਸ ਤਰ੍ਹਾਂ ਪ੍ਰਮੋਟ ਕਰੋਗੇ ਉਹ ਇੰਡਸਟਰੀ ਤੁਸੀਂ ਕਹਿੰਦੇ ਹੋ ਕਿ ਕੁਆਲਿਟੀ ਵੀ ਚਾਹੀਦੀ ਹੈ ਬਟ ਦੈਨ ਪ੍ਰੋਡਿਊਸਰ ਨੂੰ ਪੈਸਾ ਵੀ ਨਹੀਂ ਬਣਦਾ
ਸੋ ਤੁਸੀਂ ਆਪ ਹਿਸਾਬ ਲਾਓ, ਐਂਡ ਐਵਰੀਬਡੀ ਹੂ ਡਜ਼ ਬਿਜ਼ਨਸ ਇਜ਼ ਅ ਬੇਸਿਕ ਕੈਲਕੂਲੇਸ਼ਨ ਕਿ ਜਦੋਂ ਅਰਨਿੰਗ ਹੀ ਨਹੀਂ ਆਊਗੀ ਤੇ ਬੰਦਾ ਬਣਾਊਗਾ ਕੀ। ਸੋ ਇਟਸ ਵੈਰੀ ਇੰਪੋਰਟੈਂਟ ਕਿ ਉਹ ਇੰਡਸਟਰੀ ਗਰੋ ਕਰਨ ਦਿਓ। ਜੇ ਅਸੀਂ ਮਤਲਬ ਅਸੀਂ ਕਹਿੰਦੇ ਹਾਂ ਕਿ ਮਿਲਕ ਵੀ ਡੋਂਟ ਵਾਂਟ ਟੂ ਟੇਕ ਰੈਗੂਲਰ ਮਿਲਕ, ਵੀ ਵਾਂਟ ਟੂ ਟੇਕ ਆਰਗੈਨਿਕ ਮਿਲਕ, ਯੂ ਨੋ, when we can sacrifice that little bit. So I think when we need to encourage this industry also, saying that, oh, we want to make films, we want to watch films. ਤੇ ਤੁਸੀਂ ਜਿੰਨਾ ਵੀ ਵੱਡਾ ਟੀਵੀ ਲੈ ਆਓ ਆਪਣੇ ਘਰ 'ਚ, ਬਟ you don't get that sound system, you don't, and on top of that, lately I have seen, which I tell everybody, ਕਿ ਜੇ ਤੁਸੀਂ ਫਿਲਮ ਦੇਖਣੀ ਹੈ ਨਾ 2 ਘੰਟੇ ਸ਼ਾਂਤੀ ਲਈ ਤੁਸੀਂ ਜਾਓ, ਆਪਣਾ ਫੋਨ ਉਦੋਂ ਬੰਦ ਕਰ ਸਕਦੇ ਹੋ। ਅਦਰਵਾਈਜ਼ when do you ever switch off your phone? Never, literally never. So at least ਤੁਹਾਨੂੰ ਇੱਕ ਉਹ ਰਿਲੀਫ ਹੈ ਕਿ ਚਲੋ ਤੁਸੀਂ ਥੀਏਟਰ 'ਚ ਵੜ ਗਏ, ਤੁਹਾਨੂੰ ਜ਼ਬਰਦਸਤੀ ਬੰਦ ਕਰਨਾ ਹੀ ਪਊਗਾ, you know, like you have to switch it off and you can't like really. So that is also kind of a relief ki for those 2 hours you just sit back, relax, have your popcorn and have your, you know, a pop drink, and then, you know, enjoy the film. But of course content also matters, ਬਹੁਤ ਇੰਪੋਰਟੈਂਟ ਹੈ। ਮੈਂ ਪਹਿਲਾਂ ਹੀ ਸ਼ੁਰੂ 'ਚ ਹੀ ਕਿਹਾ ਸੀਗਾ ਕਿ ਆਡੀਅנס ਸਾਡੀ ਬੜੀ ਸਮਾਰਟ ਹੈ, ਬਹੁਤ ਇੰਟੈਲੀਜੈਂਟ ਹੈ। ਤੁਸੀਂ ਉਹਨਾਂ ਨੂੰ ਬੇਵਕੂਫ ਨਹੀਂ ਬਣਾ ਸਕਦੇ ਕਿ ਚਲੋ ਕੁਛ ਵੀ ਦਿਖਾ ਦਾਂਗੇ ਜੀ ਤੁਸੀਂ ਤੇ ਆ ਜਾਓ ਥੀਏਟਰ। ਨੋ, ਆਈ ਸ਼ੁਡ ਸੇ ਦੈਟ ਪੀਪਲ ਸ਼ੁਡ ਟੇਕ ਆਊਟ ਟਾਈਮ। ਸਾਡੀ ਇੰਡਸਟਰੀ 'ਚ ਪ੍ਰੋਡਿਊਸਰ, ਡਾਇਰੈਕਟਰ, ਸਾਰੇ ਨੂੰ ਇੱਕ ਨੂੰ ਆਪਣੇ ਨੂੰ ਮੌਕਾ ਦੇਣਾ ਚਾਹੀਦਾ। ਪ੍ਰੋਡਿਊਸਰਸ ਨੂੰ, ਨਵੇਂ ਜਿਹੜੇ ਡਾਇਰੈਕਟਰਸ ਨੇ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਕਿ ਉਹ ਕੀ ਸਬਜੈਕਟਸ ਲੈ ਕੇ ਆ ਰਹੇ ਹੋ। ਬੜੇ ਇੰਟਰਸਟਿੰਗ ਸਬਜੈਕਟਸ ਨੇ, ਯੂ ਨੋ, ਦੇ ਡੂਇੰਗ ਵੈਰੀ ਗੁੱਡ ਹਾਰਡ ਵਰਕ ਓਵਰ ਦੇयर। ਟੈਲੈਂਟ ਨੂੰ, ਐਕਟਰਸ ਨੂੰ ਤੁਸੀਂ ਚਾਂਸ ਨਹੀਂ ਦੇ ਰਹੇ। ਥੀਸ ਡੇਜ਼ ਆਈ ਐਮ ਜਸਟ ਸੀਇੰਗ ਕਿ ਨਵੇਂ ਐਕਟਰਸ ਨਹੀਂ ਆ ਰਹੇ ਨੇ, ਦੇ ਆਰ ਆਲ ਸਿੰਗਰਸ ਜਿਹੜੇ ਐਕਟਰਸ ਬਣ ਰਹੇ ਨੇ, ਵਿਚ ਇਜ਼ not a good trend in a way, ਕਿਉਂਕਿ ਐਕਟਰ ਦੀ ਇੱਕ ਅਲੱਗ ਇੱਕ ਕਲਾ ਹੈ, ਇੱਕ ਆਰਟ ਹੈ, which you cannot, it's great when people say ਕਿ ਉਹ ਸਿੰਗਰ ਵੀ ਵਧੀਆ ਨੇ, ਐਕਟਰ ਵੀ ਵਧੀਆ ਨੇ, very great, like I see lot of people do that, but eventually ਜੇ ਮੈਂ अच्छी एक्टर है, शायद मैं अच्छी सिंगर हूँ, पर मेरा मेन फोकस एज एन एक्टर है रहूगा। सो आई थिंक वो क्लैरिटी होनी बहुत ज़रूरी है, एंड ऑडियंस ਨੂੰ खिंचना बहुत ज़रूरी है, क्योंकि ऑडियंस भी परफॉर्मेंस देखण ਜਾਂਦੀ है, you know, sometimes they go only to watch an actor perform. Yes. So I think that's very important. Obviously ਅਗਰ ਕੋਈ ਸੀਨ ਸਕ੍ਰਿਪਟ ਨਹੀਂ ਚੰਗੀ ਲਿਖੀ ਗਈ, ਐਕਟਰ ਆਪਣੀ ਐਕਟਿੰਗ ਦੇ ਨਾਲ ਉਸ ਸੀਨ ਨੂੰ ਕਿੰਨਾ ਪਾਵਰਫੁਲ ਬਣਾ ਦਿੰਦਾ ਹੈ। ਓਬਵੀਅਸਲੀ ਆਪਾਂ ਬਹੁਤ ਵਾਰ ਵਿਟਨੈਸ ਇਹ ਚੀਜ਼ ਕੀਤੀ ਹੈ। ਸੋ ਜਦੋਂ ਤੁਸੀਂ ਐਕਟਿੰਗ ਦੇ ਵਿੱਚ ਆਏ ਸੀ, ਪਹਿਲਾਂ ਕਿੰਨੀ ਦੇਰ ਐਕਟਿੰਗ ਕਲਾਸਿਸ ਲਈਆਂ ਜਾਂ ਕੀ ਕੁਝ ਐਕਟਿੰਗ ਸਕੂਲ ਕਿੱਥੇ ਗਏ ਸੀ? So I ਪਹਿਲਾਂ ਮੈਂ ਆਪਣੀ ਜੀ education complete ਕੀਤੀ, ਮੈਂ graduation from Bangalore University। ਉਸ ਤੋਂ ਬਾਅਦ then I went to Bombay, and that is where I started dabbling in acting. Actually ਮੈਨੂੰ offer ਹੀ ਆਉਣ ਲੱਗੇ ਸੀ college from South India industry. Okay. So I was very very young in my second year of college. People started coming, home directors, you know, said नहीं नहीं हमको चाहिए है, और South Indian। ਉਦੋਂ ਸਾਨੂੰ South Indian ਬਿਲਕੁਲ ਇੰਡਸਟਰੀ ਸਮਝ ਨਹੀਂ ਆਉਂਦੀ ਸੀ, you know, I had nobody from film industry in my own family. My father's in the army, so ਸਾਨੂੰ ਕੁਛ ਉਹ ਨਹੀਂ ਸੀਗਾ, but then one offer came, then second came, then third came, like it just went on and on. So my father said, like, why don't you look at it seriously as a profession, ਕਿ ਤੁਸੀਂ ਦੇਖੋਗੇ ਕੀ ਕਰ ਸਕਦੇ ਹੋ ਕੀ ਨਹੀਂ। So then I went to Bombay and I took my course. I did it for a year with Kishore Namit Kapoor। ਉਦੋਂ ਵੱਡੇ ਨਹੀਂ ਸੀਗੇ available ਕੋਈ ਵੀ acting schools, ਹੁਣ ਜਿੱਦਾਂ ਅਨੁਪਮ ਖੇਜੀ ਦਾ ਖੁੱਲ ਗਿਆ acting school, and a lot of other, John Barry was still there earlier, but I did with Kishore Namit Kapoor। ਸਾਲ ਹੋ ਗਿਆ। ਉਸ ਤੋਂ ਬਾਅਦ ਵੀ we kept training, whether it's voice training, whether it's dance, action, acting, performing, learning, I still do it। ਸੋ ਉਹ ਤੁਸੀਂ ਜਿੱਦਾਂ ਕਹਿੰਦੇ ਰਿਆਜ਼ ਨਹੀਂ ਕਰੋਗੇ ਤੇ ਆਵਾਜ਼ ਬਹਿ ਜੂਗੀ, ਯੂ ਨੋ। ਸੋ ਇਟਸ ਵੈਰੀ ਇੰਪੋਰਟੈਂਟ ਦੈਟ ਯੂ ਹੈਵ ਟੂ ਕੀਪ ਹੋਨਿੰਗ ਯੋਰ ਸਕਿੱਲ। ਉਸ ਤੋਂ ਬਾਅਦ ਆਫ ਕੋਰਸ ਐਜ਼ ਐਂਡ ਵੈਨ ਜਦੋਂ ਤੁਸੀਂ ਕੰਮ ਕਰਦੇ ਹੋ ਤੁਸੀਂ ਆਪ ਹੀ ਸਿੱਖਦੇ ਹੋ, you know, with every film you learn something, you learn the trick of the trade in front of the camera, how to face, what to do, all of that। So there was a lot of hard work, yeah, put in a lot of hard work, learning from a lot of people। I was very lucky, ਮੇਰੇ ਬੜੇ ਵਧੀਆ ਟੀਚਰਸ ਸੀਗੇ ਬੰਬੇ ਵੀ, ਕਾਫੀ ਮੇਰੇ ਜਿਹੜੇ ਟੀਚਰਸ ਸੀਗੇ ਇੰਸਟੀਟਿਊਟ ਤੋਂ ਬਾਹਰ ਵੀ ਜਿਹੜੇ ਟੀਚਰਸ। ਪਰਸਨਲੀ I had a lot of tutors who would teach me different kind of things, pronunciation, language, Hindi, because ਮੇਰੀ ਪੰਜਾਬੀ ਵੀ pronunciation ਇੰਨੀ ਵਧੀਆ ਨਹੀਂ ਸੀ। I took training in Punjabi again, you know, to speak good clarity and all of that। ਤੇ ਮਿਹਨਤ ਜੀ ਬੜੀ ਹੁੰਦੀ ਹੈ ਇੰਪੋਰਟੈਂਟ ਟੂ ਹੋਨ ਐਜ਼ ਐਨ ਐਕਟਰ, ਬਿਕੋਜ਼ ਮੈਂ ਹੁਣ ਦੇਖਦੀ ਹਾਂ ਅੱਜ ਕੱਲ੍ਹ ਜਿਹੜੇ ਬੱਚੇ ਨੇ ਉਹ ਪੁੱਛਦੇ ਨੇ, ਸਾਨੂੰ ਐਕਟਰ ਬਣਨਾ। ਤਾਂ ਮੇਰਾ ਪਹਿਲਾ ਸਵਾਲ ਹੁੰਦਾ ਤੁਸੀਂ ਐਕਟਰ ਕਿਉਂ ਬਣਨਾ? ਉਹ ਕਹਿੰਦੇ ਅਸੀਂ ਨਾ ਪੈਸੇ ਕਮਾਉਣੇ ਆ।
so so it's not about money, it's not about ਜੇ ਤੁਸੀਂ ਪੈਸੇ ਪਿੱਛੇ ਭੱਜੋਗੇ, that's not art. So shuru ch you have to understand that it's an art, it's like work, it's a job which you do. ਤੇ ਜਦੋਂ ਤੱਕ ਤੁਸੀਂ ਮਿਹਨਤ ਆਪਣੀ ਸਕਿੱਲ ਨਹੀਂ ਪੋਲਿਸ਼ ਕਰੋਗੇ ਤੇ ਤੁਹਾਨੂੰ ਕੋਈ ਵੀ ਮੇਬੀ ਤੁਹਾਨੂੰ ਇੱਕ ਬ੍ਰੇਕ ਮਿਲ ਜੂਗੀ, ਦੋ ਮਿਲ ਜੂਗੀ, ਬਟ ਯੂ ਵਿਲ ਨਾਟ ਸਸਟੇਨ, ਬਿਕਾਜ਼ ਆਡੀਅנס ਸਾਡੀ very intelligent, they like to see good performances. So ਉਸ ਲਈ ਹਰ ਇੱਕ ਨੂੰ ਮਿਹਨਤ ਕਰਨੀ ਪੈਂਦੀ ਹੈ, try to take training. ਜੀ, ਸੋ ਟ੍ਰੇਨਿੰਗ ਦੇ ਉੱਤੇ ਕਦੀ ਜੈਨੂਅਨਲੀ ਦੱਸਿਓ, ਬੀ ਓਨੈਸਟ, ਹੈ ਨਾ, ਗੁੱਸਾ ਆਇਆ ਕਦੀ? ਕਿਉਂਕਿ ਤੁਸੀਂ ਐਕਟਰ ਹੋ, ਤੁਹਾਨੂੰ ਟੈਕਨੀਕਸ ਪਤਾ ਕਿ ਕਿਹੜੇ ਡਾਇਲੋਗ ਤੇ ਕਿੰਨਾ ਕੁ ਸਿਰ ਹਿਲਾਉਣਾ, ਕਿੰਨੇ ਕੁ ਆਈਬ੍ਰੋਜ਼ ਉੱਪਰ ਜਾਣੇ ਚਾਹੀਦੇ, ਮੂੰਹ ਕਿੰਨਾ ਖੁੱਲਣਾ ਚਾਹੀਦਾ, ਪ੍ਰੋਨੰਸੀਏਸ਼ਨ ਕਿਵੇਂ ਹੋਣੀ ਚਾਹੀਦੀ। ਜੋ ਨਵੀਆਂ ਸਿੰਗਰ ਐਕਟਰਸ ਨੇ ਪੰਜਾਬੀ ਸਿਨੇਮਾ 'ਚ, ਕਦੀ ਉਹਨਾਂ ਦਾ ਕੋਈ ਡਾਇਲੋਗ ਦੇਖ ਕੇ, ਕੋਈ ਸੀਨ ਦੇਖ ਕੇ ਆਇਆ ਕਿ ਯਾਰ ਇਹ ਕੀ ਕਰ ਰਹੀ ਹੈ? well see, ਪਤਾ ਕੀ ਹੁੰਦਾ, ਉਹ ਕਹਿੰਦੇ ਜੇ ਤੈਨੂੰ ਨਹੀਂ ਪਤਾ ਹੁੰਦਾ ਕੁਝ ਤੇ ਉਹ, ਹੁਣ ਜੇ ਮੈਂ ਕੋਈ ਫਰੂਟ ਖਾਵਾਂ ਤੇ ਮੈਨੂੰ ਨਹੀਂ ਪਤਾ ਹੋਵੇ ਕੌੜਾ ਹੁੰਦਾ ਜਾਂ ਇਹ ਹੁੰਦਾ ਤੇ ਬੰਦਾ ਲੰਘ ਜਾਂਦਾ ਹੈ, ਜਦੋਂ ਪਤਾ ਹੁੰਦਾ ਨਾ ਉਦੋਂ ਦੇਖ ਕੇ ਲੰਘਿਆ ਨਹੀਂ ਜਾਂਦਾ। So this is what I can say. So I have no comments, but they are great performers. There are a lot of people who are there who are good performers, but it's always good. ਮੈਂ ਹਮੇਸ਼ਾ ਐਡਵਾਈਸ ਕਰਦੀ ਹਾਂ ਸਾਰਿਆਂ ਨੂੰ ਕਿ ਥੋੜੀ ਜਿਹੀ ਟ੍ਰੇਨਿੰਗ ਲਓ, ਜਿਹੜੇ ਤੁਹਾਡੇ ਸੀਨੀਅਰਸ ਨੇ ਉਹਨਾਂ ਤੋਂ ਥੋੜਾ ਜਿਹਾ ਸਿੱਖੋ, ਪੁੱਛੋ। ਬਹੁਤ ਵੈਟਰਨਸ ਨੇ ਸਾਡੀ ਇੰਡਸਟਰੀ 'ਚ ਜਿਹੜਾ ਬਹੁਤ ਕੁਝ ਕੰਮ ਕਰ ਚੁੱਕੇ ਨੇ, ਸ਼ਾਇਦ ਅੱਜ ਨਹੀਂ ਕਰ ਰਹੇ ਨੇ ਕੰਮ, ਬਟ ਐਕਸਪੀਰੀਅੰਸ ਤੇ ਕਦੀ ਮਰਦਾ ਨਹੀਂ ਹੈਗਾ। ਸੋ ਮੈਨੂੰ ਬੜੀ अर्ਲੀ ਏਜ ਆਪਣੀ ਲਾਈਫ 'ਚ ਬਹੁਤ ਸੀਨੀਅਰ ਐਕਟਰਸ ਨਾਲ ਕੰਮ ਕਰਨ ਦਾ ਮੌਕਾ ਮਿਲਿਆ। In my films, very early in my life I worked with Raj Babbar ji, Om Puri ji, Anupam Kher, so many of them, Rishi Kapoor, and of course Dharam ji, so the whole family, so many people I worked with, and even apne Punjabi cinema ch I worked with Nirmal Rishi ji. She's a brilliant actor, theater to ne ona to matlab sikh ke banda, Yograj ji, I just finished a film with him, brilliant again actor, matlab ona da ek style hai, but wo performance hai, people have liked him for a certain day, so you kind of observe, you learn from them, ਗੱਲਬਾਤ ਕਰੋਗੇ ਤੁਹਾਨੂੰ ਸਿੱਖਣ ਨੂੰ ਮਿਲਦਾ ਹੈ। So I think it's a constant process to learn. ਸੋ ਕੋਈ ਨਵੇਂ ਐਕਟਰ ਜਾਂ ਨਵੀਆਂ ਐਕਟਰਸ ਅਗਰ ਤੁਹਾਡੇ ਨਾਲ ਕੋਈ ਕੰਮ ਕਰਦੀਆਂ ਨੇ ਜਾਂ ਨਹੀਂ ਕਰਦੇ, ਸੋ ਉਹ ਕਦੀ ਸੁਜੈਸ਼ਨ ਲੈਣ ਲਈ ਜਾਂ ਕੁਝ ਗਿਆਨ ਲੈਣ ਲਈ ਤੁਹਾਡੇ ਕੋਲ ਵੀ ਤੁਹਾਨੂੰ ਅਪਰੋਚ ਕਰਦੇ ਨੇ ਜਾਂ ਨਹੀਂ? Oh yeah, a lot of them, and I'm very happy to help them, because ਇੰਨਾ ਗਿਆਨ ਇਕੱਠਾ ਕਰਕੇ ਮੈਂ ਕੀ ਕਰਨਾ ਹੈ? It's better that you give it to somebody and use it, and because I always believe ਕਿ ਤੁਹਾਡੇ ਤੋਂ ਕੋਈ ਤੁਹਾਡੀ ਆਰਟ ਚੋਰੀ ਨਹੀਂ ਕਰ ਸਕਦਾ। That's the biggest myth, that's the biggest mistake which people think they do. If I tell some tips to the new generation, je ਉਹਨਾਂ ਨੂੰ ਚਾਹੁੰਦੇ ਹੈ ਕਿ a lot of people come, they even tell me ਕਿ ਤੁਸੀਂ classes ਲਓ and all. So I said I don't have time to do all of that, but whenever I can help people, I can give them my tips and stuff. I love to do that, because we are in a dearth. I myself sometimes look for good actresses, ਜਦੋਂ perform kare, because I have a lot of people, ਜਿਹੜੇ producers, sometimes they call me for references ki we want somebody at this this kind of a look, and is that good reference hai. When I have someone, I'll definitely refer, but you need to understand that spark has to be there as an actor too. So do you know about Hashneen Chauhan? No, I'm sorry. ਉਹ ਨਵੇਂ ਐਕਟਰਸ ਨੇ ਆਪਣੇ ਪੰਜਾਬੀ ਸਿਨੇਮਾ ਦੇ, ਲਾਈਕ ਵੈਨ ਯੂ ਕੇਮ, ਓਬਵੀਅਸਲੀ ਸਟਿਲ ਨਾ ਯੂ ਆਰ ਅ ਡਿੰਪਲ ਗਰਲ, ਤੁਹਾਡੇ ਡਿੰਪਲ ਪੈਂਦੇ ਨੇ, ਸੋ ਸ਼ੀ ਆਲਸੋ, I don't know why ਉਹ ਇੰਨੀ ਰਿਜ਼ੈਂਬਲ ਕਰਦੀ ਤੁਹਾਡੇ ਨਾਲ, ਔਰ ਓਬਵੀਅਸਲੀ ਸ਼ੀ ਫੋਲੋਜ਼ ਯੂ, ਚੈੱਕ ਕਰਿਓ। ਔਰ ਉਹਦੀ ਫਿਲਮ ਆਈ ਸੀ ਬੈਚ 2013 ਜਾਂ ਫਿਰ ਮਾਹੀ ਮੇਰਾ ਨਿੱਕਾ ਜਿਹਾ, ਸ਼ੀ ਇਜ਼ ਅ ਗੁੱਡ ਐਕਟਰਸ। ਮੈਂ ਪੁੱਛਿਆ, ਮੈਂ ਕਿਹਾ ਨਹੀਂ, ਉਹ ਤੁਸੀਂ ਜ਼ਰੂਰ ਦੇਖਿਓ ਉਹਨਾਂ ਨੂੰ, ਉਹ ਸ਼ਕਲ ਇੰਨੀ ਜ਼ਿਆਦਾ ਉਹ ਲੱਗਦੀ ਨਾ ਮੈਚ ਕਰਦੀ। ਮੈਂ ਜਦੋਂ ਮੈਂ ਵੀ ਲਾਈਕ ਆਈ ਗੋਟ ਟੂ ਨੋ ਅਬਾਊਟ ਹਰ when I had an interview with her, so मैं भी देखा, मैं कहा नहीं, तो she looks like Kulraj. Same. I'm sure she's great, and wish her the best to great in future films, definitely. Exactly. So ਤੁਸੀਂ ਗੱਲਬਾਤ ਕੀਤੀ ਸੀ ਵੂਮਨ ਸੈਂਟਰਿਕ ਫਿਲਮਸ ਦੇ ਉੱਤੇ ਨਾ, ਸੋ ਪੰਜਾਬ ਦੇ ਵਿੱਚ ਤੁਸੀਂ ਲਿਆਂਦੀ ਸੀ ਫਿਲਮ ਨੀਦੀ ਸਿੰਘ। ਹਾਂਜੀ। ਸੋ ਉਸ ਤੋਂ ਬਾਅਦ ਪਹਿਲਾਂ ਮੇਰਾ ਇੱਕ ਸਵਾਲ ਹੈ ਤੁਹਾਨੂੰ,
every country I go and I visit अपनी ਜਿਹੜੀ community ਹੈਗੀ ਆ ਉਹਨਾਂ 'ਚ ਬੜਾ ਸ਼ੌਕ ਹੁੰਦਾ ਸਾਰਿਆਂ ਨੂੰ Canada especially we have a lot of talent here ਹੂੰ। ਕਈ aspiring ਨੇ ਕਈ already achieve ਕਰ ਚੁੱਕੇ ਨੇ singers of course music industry ਜ਼ਿਆਦਾ ਨਹੀਂ but actors a lot of people want to do acting and all Australia 'ਚ ਕੀ scene ਹੈ ਆਸਟ੍ਰੇਲੀਆ 'ਚ ਬਹੁਤ ਸਾਰੇ ਬਡਿੰਗ ਕਲਾਕਾਰ ਨੇ, ਬਹੁਤ ਸਾਰੇ ਸ਼ਾਇਰ ਨੇ, ਬਹੁਤ ਸਾਰੇ ਕਵੀ ਨੇ, ਬਹੁਤ ਸਾਰੇ ਸਿੰਗਰਸ ਨੇ, ਬਹੁਤ ਸਾਰੇ ਡਾਇਰੈਕਟਰਸ ਨੇ, ਕੈਮਰਾ ਆਪਰੇਟਰਸ ਨੇ, ਪੰਜਾਬ ਦੇ ਬਹੁਤ ਸਾਰੇ ਨੇ। ਬਟ ਉਹੀ ਹੈ ਕਿ ਤੁਸੀਂ ਸ਼ਾਰਟ ਕਿਸ ਫਿਲਮਸ ਤਰ੍ਹਾਂ ਉਹਨਾਂ ਨੂੰ ਫਿਰ ਚੈਨਲਾਈਜ਼ ਕਰਦੇ ਹੋ ਤੁਸੀਂ ਕਿਸ ਤਰ੍ਹਾਂ ਕੀ ਮਤਲਬ ਉੱਥੇ ਸੌਰਟ ਆਫ ਆਰਗੇਨਾਈਜੇਸ਼ਨਸ ਨੇ ਇੰਸਟੀਟਿਊਟਸ ਨੇ ਔਰ ਵਾਟ ਹਾਊ ਡੂ ਯੂ ਗੈਟ ਲੋਕਲ ਥੀਏਟਰ ਗਰੁੱਪਸ ਨੇ ਕਿਸ ਤਰ੍ਹਾਂ ਫਿਲਹਾਲ ਤਾਂ ਥੀਏਟਰ ਵੀ ਹਾਂ ਕਦੀ-ਕਦੀ ਲਾਈਕ ਰੇਡੀਓ ਹਾਂਜੀ ਨਾ ਵੀ ਆਪਾਂ ਕਰਵਾਉਂਦੇ ਹੁੰਦੇ ਸੀ। ਅਸੀਂ ਹੁਣ ਤੱਕ ਇੱਥੇ 5 ਜਾਂ 6 ਥੀਏਟਰ ਪਲੇ ਜਿਹੜੇ ਨੇ ਕੀਤੇ ਨੇ। ਸੋ ਓਬਵੀਅਸਲੀ ਥੀਏਟਰ ਇੱਕ ਪਲੇ ਕਰਵਾਉਣਾ ਇਜ਼ ਅ ਬਿਗ ਥਿੰਗ ਬਹੁਤ ਸਾਰੀ ਰਿਹਰਸਲ ਚਾਹੀਦੀ ਲੇਕਿਨ ਚੱਕਰ ਇੱਥੇ ਇਹ ਹੁੰਦਾ ਕਿ ਸਾਰੇ ਲੋਕ ਬਿਜ਼ੀ ਨੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਉਸ ਦੇ ਵਿੱਚੋਂ ਟਾਈਮ ਕੱਢ ਕੇ ਆਉਣਾ ਔਰ ਰਿਹਰਸਲ ਨੂੰ ਦੇਣਾ ਇਟਸ ਅ ਬਿਗ ਥਿੰਗ ਕਿਉਂਕਿ ਫੈਮਿਲੀ ਨੂੰ ਵੀ ਟਾਈਮ ਦੇਣਾ ਹੁੰਦਾ ਸੋ ਤਾਂ ਕਰਕੇ ਪਲੇ ਇਹਨੇ ਕਿਹਾ ਸੀ ਕਲਾਕਾਰ ਬਣਨਾ ਸੌਖਾ ਹੈ that's what I call like it's a sacrifice and it's very important because of course ਸਾਰਿਆਂ ਦੀ commitment ਹੈ which I totally respect ਸਾਰਿਆਂ ਦਾ ਹੁੰਦਾ but ਇਹ ਜਿਹੜੀ art ਹੈ ਇਹਨੂੰ ਕਰਨਾ ਮਿਹਨਤ ਕਰਨਾ rehearsal ਕਰਨਾ it's like everyday job it's not like ਕਿ ਤੁਸੀਂ as a hobby use ਕਰੋ because ਜੇ ਕੋਈ serious ਹੈ ਆਪਣੇ career ਬਾਰੇ ਕਿ ਜਿਹੜਾ ਕੋਈ career ਬਣਨਾ ਚਾਹੀਦਾ but other than that yeah it's very nice that ਤੁਸੀਂ ਮਤਲਬ ਉਹਨਾਂ ਦੀ help ਕਰ ਰਹੇ ਹੋ to organize all of these things and I also believe ਕਿ ਜਦੋਂ local talent ਇਕੱਠਾ ਹੁੰਦਾ ਹੈ ਤੇ ਉਹ locally they can organize and host stuff over there for local community that's somewhere ਕਿ ਉਹ immediate feedback ਵੀ ਮਿਲਦੀ ਹੈ ਕਿ ਕੀ ਤੁਸੀਂ ਕਰ ਸਕਦੇ ਹੋ ਚੰਗਾ ਹੈ ਮਾੜਾ ਹੈ whatever and then you can kind of encourage community to be a part of that ਸੋ ਇੱਥੇ ਪੰਜਾਬੀ 뮤직 ਵੀਡੀਓਜ਼ ਬਹੁਤ ਹਾਈ ਲੈਵਲ ਦੀਆਂ ਬਣਦੀਆਂ ਨੇ ਕੈਨੇਡਾ 'ਚ ਵੀ ਬਣਦੀਆਂ ਨੇ ਹੁਣ ਤਾਂ ਪੰਜਾਬ ਦੇ ਵਿੱਚ ਵੀ ਬਣ ਰਹੀਆਂ ਨੇ ਤੁਸੀਂ ਕੋਈ 뮤직 ਵੀਡੀਓ ਦਾ ਪਾਰਟ ਹੋਵੋਗੇ ਜਲਦੀ ਕੋਈ ਗਾਣੇ ਦੇ ਵਿੱਚ ਫੀਚਰ ਕਰਨਾ ਹੋਵੇ ਤਾਂ ਹਾਂ ਤੁਹਾਨੂੰ ਕੋਈ ਬੋਲੂਗਾ ਤਾਂ ਮੈਨੂੰ ਦੱਸ ਦਿਓ no there've been a lot of people who keep asking me about videos honestly speaking there've been a lot of people who've asked me for videos but यही है कि जी I'm very selective about what kind of a message I'm going to give out for music videos as well ਤੁਸੀਂ ਮੇਰੀ ਜਿਹੜੀ ਵੀ ਕੋਈ ਫਿਲਮ ਦੇਖੋਗੇ I've never done any work at least I've tried to do ਜਿਹੜਾ ਵੀ ਕੰਮ ਮੈਂ ਕੀਤਾ to understand that why I'm doing something like that there has to be a motivation behind whatever I'm doing ਮੈਨੂੰ ਜੇ ਤੁਸੀਂ ਕਹਿ ਦੋ ਚਲੋ ਮੈਂ ਤੁਹਾਨੂੰ ਹਾਇਰ ਕਰ ਲਿਆ just to do this film just ਤੁਸੀਂ ਕਰ ਦੋ I won't do it because if I'm not connected to it so even when it comes to music videos I need to understand what is the concept of a video what is it I mean I don't want to promote certain things ਜਿਹੜੀ ਕਿ ਬਹੁਤ ਹੀ ਪ੍ਰਮੋਟ ਹੋ ਰਹੀਆਂ ਨੇ ਸਪੈਸੀਫਿਕਲੀ ਪੰਜਾਬੀ ਵੀਡੀਓਜ਼ 'ਚ ਸੋ ਵਿਚ ਇਜ਼ well that's my personal feeling again ਕਈ ਲੋਕੀ ਬੜਾ ਕੁਝ endorse ਕਰ ਰਹੇ ਹੈ but I'm kind of not very happy about gun culture or drugs or nudity for that matter so I would like to do things yes yeah I'm looking forward to doing videos but good whatever is good for the community good for the society yes so personal pets पसंद है आलू कौन है आलू के आलू so yes so pets I love pets I'm a dog person so there's like but I've had a lot of dogs in my life like because like I've grown up with pets because my father and my mother being in the army we used to have like huge houses accommodation my sister was in a boarding so and I didn't have friends because the distance is very far and all of that ਤੇ ਉਹਨਾਂ ਨੇ ਕੀ ਕੀਤਾ ਕਿ ਮੈਨੂੰ pets ਲਿਆਤੇ ਚਲੋ ਇਹਨਾਂ ਦੇ ਨਾਲ ਹੀ busy ਰਹੋ so I had like a lot of pets so recently Alu happened to be my friend's dog and it's one of those varieties which looks like bichara I thought it was cute uska naam Alu tha so I thought it's like so nice but that Alu yeah that's the story with all the pets around here ਤੇ ਹੁਣ ਕੋਈ ਨਹੀਂ ਹੈ ਕੋਈ ਕੈਟ ਕੋਈ ਡੌਗ ਕੋਈ ਕਿਟਨ no cat no dog in my life but I would love to keep pets in future though ਕਿਉਂਕਿ ਇਹ ਜਿਹੜੀ ਕੰਟਰੀਆਂ ਹੁੰਦੀਆਂ ਨੇ ਜੀ India is very
easy to keep pets and maintain them and everything, but Canada unfortunately there's no time, and then you have to give time, and I don't like to ignore ਜੇ ਤੁਸੀਂ pet ਵੀ ਰੱਖਿਆ ਤੇ ਵਿਚਾਰੇ ਨੂੰ cater ਤੇ ਕਰਨਾ, ਪਤਾ ਚੱਲੇ ਤੁਸੀਂ ਸਾਰਾ ਦਿਨ ਬਾਹਰ ਹੋ ਤੇ ਉਹ ਵਿਚਾਰਾ ਕੱਲਾ, so you want to give time, but future yeah definitely I would like ਬਿਲਕੁਲ ਬਹੁਤ ਸਾਰੇ ਲੋਕ ਇੱਥੇ ਵੀ ਮੈਂ ਦੇਖੇ ਨੇ, ਕਿਉਂਕਿ ਖਾਸ ਕਰਕੇ ਕ੍ਰਿਸਮਸ ਦੇ ਉੱਤੇ ਨਾ ਪਪੀ ਗਿਫਟ ਕਰ ਦਿੰਦੇ ਨੇ ਐਜ਼ ਅ ਕ੍ਰਿਸਮਸ ਗਿਫਟ, ਔਰ ਇਟਸ ਕਾਈਂਡ ਅ ਰਿਲੇਸ਼ਨਸ਼ਿਪ ਨਾ, ਕਮਿਟਮੈਂਟ ਹੈ ਤੁਹਾਡੀ ਉਸ ਤੁਹਾਡੇ ਪੈਟ ਦੇ ਪ੍ਰਤੀ, ਕਿ ਜਿਵੇਂ ਇੱਕ ਵਿਆਹ ਦੇ ਵਿੱਚ ਬੰਧਨ ਦੇ ਵਿੱਚ ਤੁਹਾਡੀ ਇੱਕ ਦੂਜੇ ਨਾਲ ਕਮਿਟਮੈਂਟ ਹੈ, ਉਦਾਂ ਹੀ ਤੁਹਾਡੇ ਪੈਟ ਦੇ ਨਾਲ ਵੀ ਉਹ ਵੀ ਟਾਈਮ ਮੰਗਦਾ, ਬਟ ਬਹੁਤ ਸਾਰੇ ਲੋਕ ਇਗਨੋਰ ਕਰ ਦਿੰਦੇ ਨੇ, ਓਬਵੀਅਸਲੀ ਦੈਨ ਪੈਟਸ ਆਲਸੋ ਸਟਾਰਟ ਗੋਇੰਗ ਟੂ go in stress. I think that relationship is with every relationship in our life, whether it is pets, whether it is your children, or whether it's your spouses, or whether it's your parents. ਤੁਸੀਂ ਟਾਈਮ ਨਹੀਂ ਦੋਗੇ ਤੇ ਉਹ ਫਿਰ ਥੈਂਕ ਯੂ ਬਾਏ ਬਾਏ ਕਰਕੇ ਤੁਰ ਜੂਗਾ। ਉਹ ਸਾਡੀ ਫਿਲਮ ਵੀ ਉਹਦੇ ਤੇ ਬੇਸ ਹੈ ਕਿ ਜੀ ਤੁਸੀਂ ਜੇ ਟਾਈਮ ਨਹੀਂ ਕਿਸੇ ਨੂੰ ਦੋਗੇ ਤੇ ਥੈਂਕ ਯੂ ਬਾਏ ਬਾਏ, ਆਪਣੇ ਆਪਣੇ ਰਾਹ ਚੱਲੋ। ਦੇਖੋ ਅਸੀਂ ਕਿਸ ਤਰੀਕੇ ਨਾਲ ਕਿੰਨੇ ਚਲਾ ਕੇ ਅਸੀਂ ਘੁਮਾ ਕੇ ਗੱਲਾਂ ਬਾਤਾਂ ਫਿਰ ਕਿਸ ਤਰੀਕੇ ਨਾਲ ਫਿਲਮ ਤੇ ਲੈ ਆਉਂਦੀਆਂ ਦੁਬਾਰਾ। ਹੁਣ ਮੈਂ ਚਾਹਨੀ ਆ ਨਾ ਕਿ ਵੀ ਦੇਖੋ ਮੇਰੀ ਫਿਲਮ ਵੀ ਦੇਖੋ ਨਾ ਨਾਲ ਨਾਲ, ਐ ਥੋੜੀ ਹੁਣ ਗੱਲਾਂ ਹੀ ਕਰਾਈ ਜਾਣੀਆਂ ਨੇ। ਸੋ ਹਾਂ, ਫਿਲਮ ਤੂੰ ਹੋਵੇਂ ਮੈਂ ਹੋਵਾਂ ਆ ਰਹੀ ਹੈ ਜੀ 10 ਤਰੀਕ ਨੂੰ, ਉਹ ਵੀ ਜ਼ਰੂਰ ਦੇਖਣ ਜਾਇਓ। ਅੱਜ ਜਿੰਨੀਆਂ ਗੱਲਾਂ ਹੋਈਆਂ ਨੇ ਜਿਹੜੇ ਰਿਸ਼ਤਿਆਂ ਬਾਰੇ, ਜੋ ਫਿਲਮ ਦੇ ਬਾਰੇ ਵੀ ਹੋਈਆਂ ਨੇ, ਉਹ ਸਾਰੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸੋ ਇੱਕ ਲਾਸਟ ਸਵਾਲ, ਓਕੇ ਸਭ ਪਹਿਲਾਂ ਸੱਚ, ਪ੍ਰਸੰਨੋ, ਮੰਨਤ, ਰੱਜੋ, ਸਾਹਿਬਾ, ਨੀਦੀ, ਬਾਕੀ ਜਿੰਨੇ ਵੀ ਕਰੈਕਟਰ ਨੇ, ਸਭ ਤੋਂ ਵੱਧ ਕਿਸ ਕਰੈਕਟਰ ਤੋਂ ਤੁਸੀਂ ਸਿੱਖਿਆ ਕੁਝ, ਜਿਹਨੇ ਤੁਹਾਡੀ ਲਾਈਫ ਚੇਂਜ ਕਰ ਦਿੱਤੀ ਹੋਵੇ, ਥੋੜੀ ਬਹੁਤੀ ਚਾਹੇ? ਹਰ ਕੈਰੈਕਟਰ, ਐਵਰੀ ਕੈਰੈਕਟਰ ਗਿਵਸ ਯੂ ਸਮਥਿੰਗ ਡੈਫੀਨਿਟਲੀ। ਐ ਨਹੀਂ ਮਤਲਬ ਕਿ ਤੁਸੀਂ, ਮੈਂ ਤਾਂ ਚਾਹਨੀ ਆ ਮੈਨੂੰ ਹੋਰ ਕੈਰੈਕਟਰਸ ਮਿਲਣ, ਮੈਂ ਤਾਂ ਆਈ ਐਮ ਰੈਡੀ ਟੂ ਡੂ ਕੈਰੈਕਟਰਸ ਲੈਫਟ ਰਾਈਟ ਐਂਡ ਸੈਂਟਰ, ਐਂਡ ਆਈ ਡੋਂਟ ਵਾਂਟ ਟੂ ਕਾਈਂਡ ਆਫ ਰਿਪੀਟ ਮਾਈ ਕੈਰੈਕਟਰਸ ਬਿਕਾਜ਼ ਇਟਸ ਸੋ ਮਚ ਫਨ। ਪਤਾ ਨਹੀਂ ਮੈਨੂੰ ਕੀ ਹੋ ਜਾਂਦਾ in front of the camera, I'm like, oh, let's just do something different. So whether it was Parsin Kaur, ਕਿਉਂਕਿ ਮੇਰਾ ਮੈਂ immediately ਕਰੀਨਾ ਕੀਤਾ ਸੀ ਸ਼ੋ ਜੀ, ਬਬਲੀ ਚੋਪੀ, ਟੁਕ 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 ਗੱਲਾਂ ਕਰੀ ਜਾਓ, ਇਹ ਕਰੋ, ਆਰਜੇ, all that and suddenly I get this character ਜਿਹੜਾ ਕਿ ਬੜੀ ਨਾਈਸ ਚੁੱਪ ਜੀ, ਪਿੰਡ ਦੀ ਕੁੜੀ, which is ਉਸ ਜ਼ਮਾਨੇ ਦੀ, ਜਦੋਂ 80s 90s, ਜਦੋਂ ਸਾਡਾ ਇੱਕ ਦੌਰ ਚੱਲ ਰਿਹਾ ਸੀਗਾ ਪਿੰਡਾਂ 'ਚ, ਪੰਜਾਬ 'ਚ, ਜਿੱਥੇ ਲੋਕੀ ਜ਼ਿਆਦਾ ਬਾਹਰ ਨਹੀਂ ਜਾਂਦੇ ਸੀ, women were, that character was supposed to be very quiet. So for me to do that very controlled thing, very subtle, so I tried that and I learned that people really loved it. And first I thought कि नहीं, वो मैंने उन्होंने क्या, तुसी हंसदे ही रहो बस, वो कैरेक्टर च हंस लो, innocent लगो, and I used to think ये कितना करेंगे जो तो गल ही नहीं ज़्यादा करेंगे, but then I learned silence is more powerful. ਜਿਹੜੀ ਤੁਸੀਂ ਐਕਟਿੰਗ ਸਾਇਲੈਂਸ 'ਚ ਕਰਦੇ ਹੋ, ਉਨੀ ਇੰਨੀ ਪ੍ਰਭਾਵਿਤ ਗੱਲਾਂ ਕਰਕੇ ਨਹੀਂ ਹੁੰਦੀ, so that is again, as an actor you learn that with time. ਬਾਕੀ ਪ੍ਰਸਿੰਨ ਕੌਰ ਹੋਈ, ਸਾਹਿਬਾ ਹੋਈ, ਉਹਦੇ ਨਾਲ ਬੜਾ ਵਧੀਆ ਕੈਰੈਕਟਰ ਸੀਗਾ। ਤੇਰਾ ਮੇਰਾ ਰੱਜੋ is different character again, very very feisty character. ਰੱਜੋ ਬੜੇ ਲੋਕਾਂ ਨੂੰ ਉਹ ਹੀ ਪਸੰਦ ਆਇਆ। then ਨਿਧੀ ਸਿੰਘ, very strong character, very simple, but at the same time when you challenge a woman, ਕਿ ਜਦੋਂ ਇੱਕ corner ਕੀਤੀ ਜਾਂਦੀ ਹੈ woman, when she has nothing left, how she bounces back and how she fights for it. ਤੇ same with this character Kelly, ਜਿਹੜਾ character ਹੈ ਸਾਡਾ ਤੂੰ ਹੋਵੇ ਮੈਂ ਹੋਵਾਂ 'ਚ, that's also a very different character because there's a certain maturity, there's a certain gussa, there's certain confusion in the character, because ਜਦੋਂ ਇੱਕ ਕੁੜੀ ਜਦੋਂ ਵਿਆਹ ਕੇ ਜਾਂਦੀ ਹੈ, ਉਹਦੀ ਇੱਕ expectation ਹੁੰਦੀ ਹੈ ਆਪਣੇ husband ਨਾਲ, and then those expectations change as you have children, and how you have to kind of move with the society, move with the in-laws, and then suddenly your in-laws will start, or your own parents will start interfering कि तुसी ये कर लो, ये तुसी गलत कर रहे हो, ये तुसी correct कर लो. So much of confusion. There are so many people who are giving ideas. So what, as an actor, to play something like that, that you have to keep balance, not to make it positive, not to make it negative, how so there are a couple of things which you definitely learn to see, every film, every character now. So yeah. ਨਹੀਂ ਬਿਲਕੁਲ, ਜ਼ਰੂਰ ਇਹ ਫਿਲਮ ਵੀ ਦੇਖਣ ਜਾਵਾਂਗੇ, ਔਰ ਹੋਪਫੁਲੀ ਸਾਰੇ ਜਿਹੜੇ ਪਰਿਵਾਰ ਨੇ ਉਹ ਬਹੁਤ ਕੁਝ ਸਿੱਖਣਗੇ ਇਸ ਫਿਲਮ ਤੋਂ। ਸੋ ਇੱਕ ਹੋਰ ਸਵਾਲ ਯਾਦ ਆਈ ਜਾਂਦੇ ਨੇ, ਵੈਸੇ ਟਾਈਮ ਵੀ ਦੇਖ ਲਾਂ ਮੈਂ, ਓਕੇ ਬਹੁਤ ਜ਼ਿਆਦਾ ਹੋ ਗਿਆ। ਸੋ ਅਗਰ ਮੰਨਤ, ਤੇਰਾ ਮੇਰਾ ਕੀ ਰਿਸ਼ਤਾ, ਉਸ ਟਾਈਪ ਦੀਆਂ ਫਿਲਮਸ, ਉਹ ਕਰੈਕਟਰ ਹੁਣ ਆਉਂਦੇ ਤੁਹਾਡੀ ਜ਼ਿੰਦਗੀ ਦੇ ਵਿੱਚ, ਹੁਣ ਉਹ ਫਿਲਮਸ ਕਰਨੀਆਂ ਹੁੰਦੀਆਂ ਜਦੋਂ ਸੋਸ਼ਲ ਮੀਡੀਆ ਦਾ ਦੌਰ
ਬਹੁਤ ਜ਼ਿਆਦਾ ਵੱਧ ਚੁੱਕਾ ਹੈ ਇੰਸਟਾਗ੍ਰਾਮ ਟਿਕਟੌਕ ਤਾਂ ਲੱਗਦਾ ਕਿ ਤੁਹਾਡੀ ਜਿਹੜੀ ਜੋ ਪਪੂਲੈਰਿਟੀ ਹੈ ਇੱਕ ਜੈਨੂਅਨ ਸਵਾਲ ਹੈ ਮਤਲਬ ਹੋਰ ਜ਼ਿਆਦਾ ਵੱਧ ਜਾਂਦੀ ਅਗਰ ਹੁਣ ਦੇ ਜ਼ਮਾਨੇ 'ਚ ਫਿਲਮਸ ਆਉਂਦੀਆਂ Oh ਹੁਣ ਦੇ yeah, totally. But पता ਕੀ ਹੁੰਦਾ, I've always understood every कोई भी चीज जे बहुत ज्यादा हुए, हम्म, anything in excess is always harmful. yeah, So I'm not against social media at all, but social media kitna kite I see the new generation, because I'm not so addicted to this thing. Initially, I was told ki you should be very active on social media. This, ye, wo, kar lo. I was like, ठीक है, that's the trend, that's the norm. I would love to connect with my fans, but then as a person, I need to have my own space as well. yeah. You know, sorry, but a lot of people take the cameras in their houses, in their drawing rooms, in their bedrooms. I don't know. I can't be somebody like that. But एक certain privacy होती है. I would love to interact more, which I like about social media, that तुसी one-on-one ਗੱਲ ਕਰ ਸਕਦੇ ਹੋ. Like I'm talking to you, right? So otherwise, if there was no medium of this, social media, we wouldn't have probably connected. ਤੁਸੀਂ ਮੈਨੂੰ phone ਕਰ ਦਿੰਦੇ, ਅਸੀਂ radio ਤੇ ਕੋਈ on call ਅਸੀਂ show ਕਰ ਦਿੰਦੇ, something like that. But when it comes to social media, actor ਨੂੰ ਕਿਉਂ ਲੋਕੀ follow ਕਰਦੇ ਆ, ਕਿਉਂਕਿ ਕਿਤੇ ਨਾ ਕਿਤੇ they kind of absorb something from them. They learn something, they emulate them, they want to follow what they are doing, their trends or whatever. So it also becomes like a pressure situation, even for the actor, ki what content are you going to put on this thing. A lot of people are putting content which I believe is very not realistic. It's not real. So ਜਿਹੜੀ ਕਿਤੇ ਨਾ ਕਿਤੇ audience ਹੈਗੀ, ਸਾਡੇ fans ਹੈ, ਸਾਡੀ younger generation ਹੈ, everybody wants to look good, everyone wants to be beautiful. ਕਿਸੇ ਨੂੰ ਮਤਲਬ ਪਿੰਪਲ ਵੀ ਹੋ ਗਿਆ, ਓਹ ਮਤਲਬ ਫਿਲਟਰ ਲਾ ਲਓ, ਠੀਕ ਕਰ ਦੋ, ਸਭ ਕੁਝ it has to be perfect. And that imperfect ਹੋਣ ਦੇ ਚੱਕਰਾਂ 'ਚ there's so much of insecurity which is creeping into our society. It's unbelievable. Like, and there's so much of depression somewhere. I see a lot of people going through depression, a lot of young people, because ਉਹਨਾਂ ਨੂੰ ਲੱਗਦਾ, oh, 100,000 followers ਨਹੀਂ ਹੈਗੇ, ਪਤਾ ਨਹੀਂ ਸਾਨੂੰ ਕੀ ਹੋ ਜਾਊਗਾ, like that's the end of my life. But that's not. So I believe that ਜੇ ਇਹ ਫਿਲਮਾਂ ਸਾਡੀਆਂ ਆਈਆਂ ਹੁੰਦੀਆਂ ਨੇ, yeah, maybe the numbers on the fan following must have gone higher, but that doesn't make me uh, reduce the quality of my work, because ਜਿਹੜੇ fans ਹੁਣ ਜੁੜੇ ਨੇ, some people can talk and come on the social media, some people can't, but that doesn't mean that I'm not reaching people. Yeah, that's not my measure of saying ki I'm less liked because I have X amount of followers, but somebody who has X plus Y followers, people are liking them more. yeah. So a cheez kadi nahi honi chahiye. I've never been insecure about that, and that's why I say all my fans, they're so lovely. Jadon to mainu Karina to unhone mainu, oh wow, they've been connected till date. People say, oh, we saw your that film first, and we are seeing this as well. That's true fan followership. That's true. That's what I've earned in my life. Yep. So that's what I love about people, that if they like you, they like you. If they hate you, they hate you. So that's something which, even if I put like 10 videos out there, I can't make anybody love me or maybe hate me. I don't know. Maybe that's my thought process. ਸੋ ਫਿਲਮ ਦੇ ਸਿਨੈਰੀਓ ਦੇ ਵਿੱਚ ਸੈਂਸ ਆਫ ਸੈਟੀਸਫੈਕਸ਼ਨ ਕੀ ਹੈ ਤੁਹਾਡੇ ਵਾਸਤੇ? ਬਾਕਸ ਆਫਿਸ ਕਲੈਕਸ਼ਨ, ਕ੍ਰਿਟਿਕਸ ਤੋਂ ਅਪਰੇਜ਼ ਮਿਲਣੀ, ਜਾਂ ਫੈਨਸ ਤੋਂ ਲੋਕਾਂ ਨੇ ਕਹਿਣਾ ਕਿ ਹਾਂ ਫਿਲਮ ਬਹੁਤ ਵਧੀਆ ਹੈ, ਫੈਮਲੀਜ਼ ਨਾਲ ਲੋਕ ਗਏ ਨੇ, ਮੈਸੇजेस ਤੁਹਾਨੂੰ ਆ ਜਾਣ? ਇਹਨਾਂ ਚਾਰੇ ਪੰਜੇ ਚੀਜ਼ਾਂ ਚੋਂ ਕੀ ਸਭ ਤੋਂ ਜ਼ਿਆਦਾ ਮੈਟਰ ਕਰਦੀ ਹੈ? ਮੈਨੂੰ ਤਾਂ ਸਭ ਕੁਝ ਮੈਟਰ ਕਰਦੀ, ਕਿਉਂ ਨਹੀਂ ਮੈਟਰ ਕਰਨੀ? ਮੈਨੂੰ ਤਾਂ ਸਭ ਕੁਝ ਮੈਟਰ ਕਰਦੀ ਹੈ, ਉਹ ਕਰਨੀ ਚਾਹੀਦੀ ਹੈ। ਬਿਕੋਜ਼ ਤੁਸੀਂ ਕਹਿ ਦੋ ਕਿ ਮੈਂ ਪੜ੍ਹਾਈ ਬੜੀ ਕੀਤੀ ਹੈ ਤੇ ਪਰ ਮਾਰਕਸ ਮੇਰੇ 50 ਹੀ ਆਏ ਹੈ percent, so that and but your teacher says ਤੁਸੀਂ ਤੇ ਬੜਾ ਵਧੀਆ ਕੰਮ ਕੀਤਾ, but ਫਿਰ ਵੀ ਮਾਰਕਸ ਘੱਟ ਹੀ ਆਏ ਹੈ। So it's like all interlinked. But when I started my career, ਮੈਨੂੰ ਬੜਾ ਹੁੰਦਾ ਸੀ, ਉਹ ਫਿਲਮ ਬਈ ਹਿੱਟ ਹੋਣੀ ਚਾਹੀਦੀ ਹੈ। It's a high, it's success ਕਿਨੂੰ ਚੰਗੀ ਨਹੀਂ ਲੱਗਦੀ, everybody likes to be successful, but for me now, as my life has grown, my experiences have grown, I do not link my success to numbers. So ਮੈਨੂੰ ਨਹੀਂ ਪਤਾ ਮੇਰੀ ਫਿਲਮ ਜੇ, sorry to say, ਜੇ ਕੋਈ piracy has hit it, or somebody did not promote my film well, if a producer did not do well, does that mean it's my fault, or does that mean that I'm a bad actor? No, I did my best, and that's why I always love my fan following, that ultimate feedback is from them.
Oh, You like the film? Yeah, we like the film. Did you like the film? No, we did not like the film. Chalo, that's it. That's it. For us, that's the final verdict. Whether you did 100 crore film or you did a 1 crore film or whatever, doesn't matter. Doesn't matter. ਸੋ ਕਦੀ ਤੁਸੀਂ ਬਹੁਤ ਫਿਲਮ ਕਿਸੇ ਫਿਲਮ ਬਾਰੇ ਸੁਣਿਆ ਹੋਵੇ, ਚਾਹੇ ਹਾਲੀਵੁੱਡ ਹੋਵੇ, ਚਾਹੇ ਉਹ ਸਾਊਥਰਨ ਇੰਡੀਆ ਦੀ ਹੋਵੇ, ਚਾਹੇ ਬਾਲੀਵੁੱਡ ਹੋਵੇ, ਔਰ ਤੁਸੀਂ ਨਹੀਂ ਦੇਖ ਪਾਏ ਹੋਵੋ, ਲੇਕਿਨ ਇੰਨੀ ਇੱਕ ਅਰਜ ਹੋਵੇ ਫਿਲਮ ਦੇਖਣ ਦੀ ਕਿ ਤੁਸੀਂ ਪਾਇਰੇਟਡ ਦੇਖ ਲਈ ਹੋਵੇ ਫਿਲਮ, ਡਾਊਨਲੋਡ ਕੀਤਾ ਹੋਵੇ ਲਿੰਕ ਕਿਤੋਂ, ਦੇਖੀ ਹੋਵੇ, ਹੋਇਆ ਕਦੀ? ਕਮਾ ਕੇ ਤੇ ਤੁਸੀਂ ਮੈਨੂੰ ਉੱਥੇ ਹੀ ਲੈ ਆਇਓ। I like your question. It's a very apolitical this thing. Okay, I will not lie to you that sometimes yes, ਕਿ ਜੇ ਕਈ ਵਾਰੀ ਮੈਂ ਲੇਟ ਹੋ ਗਈ ਫਿਲਮ ਵੇਖਣ ਨੂੰ ਐਂਡ ਉਹ ਥੀਏਟਰ ਚੋਂ ਉਤਰ ਗਈ ਫਿਲਮ, ਸੋ ਸਮਵੇਅਰ ਆਈ ਹੈਵ ਟਰਾਈਡ ਟੂ ਗੈਟ ਦ ਫਿਲਮ। ਇਹ ਹੁਣ ਤੇ ਚਲੋ ਫੇਰ ਵੀ OTT ਤੇ ਛੇਤੀ ਆ ਜਾਂਦੀ ਹੈ ਫਿਲਮ, ਵਿਦਿਨ ਅ ਮੰਥ ਯੂ ਫਾਈਂਡ ਅ ਫਿਲਮ, ਬਟ ਆਮ ਟਾਕਿੰਗ ਅਬਾਊਟ maybe 7-8 years ago, 8-10 years ago, ਜਦੋਂ ਫਿਲਮਾਂ ਇੰਨੀ ਛੇਤੀ ਨਹੀਂ ਆ, OTT ਸੀ ਨਹੀਂ ਉਦੋਂ ਪਲੇਟਫਾਰਮ, ਸੋ ਜੇ ਥੀਏਟਰ 'ਚ ਨਿਕਲ ਗਈ ਫਿਲਮ, ਸੋ you have to wait for the DVD to come, and ਉਸ ਜ਼ਮਾਨਿਆਂ 'ਚ DVD ਆਉਂਦੀ ਸੀਗੀ ਜੀ 6-6 4-4 ਮਹੀਨਿਆਂ ਬਾਅਦ। So sometimes you want to watch it, because obviously you missed a good film. You don't want to. So yeah, I would admit that at one point of time, but I used to feel very guilty, honestly speaking. But then, but I won't encourage that because it was sometimes a bad experience, because कई बारी क्यों ना वो खराब हो गया print, which अद्धी कट्टी जी film देखी, वो और frustrated, frustration, कि फिर मैंने बड़ा गुस्सा चढ़ता सी कि ये की कीता मैं, देखी भी ते नहीं देखी। So yeah, you ਹਾਂ, need ਨਹੀਂ, both. ਕੋਵਿਡ ਦੇ ਦੌਰ ਦੇ ਵਿੱਚ ਤਾਂ ਜ਼ਿਆਦਾ ਇੰਡੀਆ ਦੇ ਵਿੱਚ, ਖਾਸ ਕਰਕੇ ਇੰਡੀਆ 'ਚ ਕੀ ਵਰਲਡ ਦੇ ਵਿੱਚ, ਇਹ ਸਾਰੇ ਪਲੇਟਫਾਰਮਸ ਦਾ ਜ਼ਿਆਦਾ ਬੋਲਬਾਲਾ ਰਿਹਾ। ਹੁਣ ਜਿਵੇਂ ਤੁਸੀਂ ਕਹਿੰਦੇ ਹੋ ਕਿ ਆਡੀਅנס ਨੂੰ ਬੇਵਕੂਫ ਬਣਾਇਆ ਨਹੀਂ ਜਾ ਸਕਦਾ, ਬਿਕਾਜ਼ ਪੰਜਾਬੀ ਆਡੀਅנס ਪਿੰਡਾਂ 'ਚ ਬੈਠੀ ਆਡੀਅנס ਕੋਰੀਅਨ ਡਰਾਮਾਸ ਦੇਖ ਰਹੀ ਹੈ, ਸੋ ਉਹਨਾਂ ਨੂੰ ਬੇਵਕੂਫ ਬਣਾਉਣਾ ਬਹੁਤ ਔਖੀ ਚੀਜ਼ ਹੈ। ਸੋ ਕੀ ਲੱਗਦਾ ਕਿ ਕੋਵਿਡ ਦੇ ਦੌਰਾਨ ਤੁਸੀਂ ਆਪਣੇ ਆਪ ਨੂੰ ਕਿੰਨਾ ਚੇਂਜ ਕੀਤਾ, ਜਾਂ ਤੁਹਾਡੀ ਲਾਈਫ ਕਿਵੇਂ ਰਹੀ ਸੀ ਉਹ 2 ਸਾਲਾਂ ਦੇ ਦੌਰਾਨ? ਬੰਦ ਰਹੇ ਘਰ ਦੇ ਵਿੱਚ, ਬੁੱਕਸ ਪੜ੍ਹੀਆਂ ਜ਼ਿਆਦਾ, ਤੁਸੀਂ ਵੀ ਕੰਟੈਂਟ ਦੇਖਿਆ, ਜਾਂ ਤੁਸੀਂ ਵੀ ਆਪਣੇ ਨਹੀਂ, ਕੰਟੈਂਟ ਪਤਾ ਕੀ ਹੋਇਆ, ਪਹਿਲੇ ਸੌਰੀ ਓਨੈਸਟਲੀ ਸਪੀਕਿੰਗ, ਪਹਿਲਾਂ 4 ਮਹੀਨੇ ਤੇ ਸਾਰਿਆਂ ਨੂੰ ਲੱਗੇ ਛੁੱਟੀਆਂ ਹੋ ਗਈਆਂ, ਸੋ ਮੈਂ ਵੀ ਛੁੱਟੀਆਂ ਬਣਾਈਆਂ, started cooking and doing this and that, but then eventually you realize ਕਿ ਨਹੀਂ ਬਸ, ਕਿ ਆਪਾਂ ਨੂੰ ਥੋੜਾ ਜਿਹਾ ਸੀਰੀਅਸਲੀ ਲੈਣਾ ਹੈ ਟਾਈਮ, ਬਿਕੋਜ਼ ਇਹ ਛੁੱਟੀਆਂ ਨਹੀਂ ਹੈਗੀਆਂ ਨੇ, ਇਟਸ ਸੀਰੀਅਸ ਮੈਟਰ, ਕਿ ਘਰ 'ਚ ਬੰਦ ਹੋ ਕੇ ਬੰਦੇ ਨੂੰ ਫੇਰ ਸਮਝ ਆਉਂਦਾ ਕਿ ਨਹੀਂ, ਲਾਈਫ ਇਜ਼ ਸੋ ਇੰਪੋਰਟੈਂਟ, the importance of freedom, the importance of health, the importance of hygiene, the importance of human value system. ਉਦੋਂ ਸਮਝ ਆਇਆ। ਫਿਰ then of course, because I write, so I gave a lot of time to my writing, and it was a blessing. ਜੀ ਜੀ I can't see you, sorry. ਨਹੀਂ, ਮੈਂ ਸੋਚਿਆ ਕਿ ਤੁਹਾਨੂੰ ਇੱਕ ਵਾਰੀ ਫੁੱਲ ਸਕਰੀਨ ਤੇ ਦਿਖਾ ਦਾਂ ਸਭ ਨੂੰ, ਸਾਰਾ ਸਾਰੇ ਖਤਮ ਹੋ ਗਿਆ, ਮਤਲਬ ਉਦੋਂ ਤੇ ਹੁਣ ਤੁਸੀਂ ਮੈਨੂੰ ਹੁਣ ਦਿਖਾਇਆ, ਹੁਣ ਨਾ ਹੀ ਦਿਖਾਓ ਤਾਂ ਠੀਕ ਹੈ। So what happened was that, yeah, ਉਹ ਕੋਵਿਡ ਦੇ ਦੌਰਾਨ ਸ਼ੁਰੂ 'ਚ yes, everybody was in this spree ਕਿ ਹਾਂ ਜੀ ਛੁੱਟੀ, but then after that, yes, it gave a lot of time to think, to retrospect ਕਿ ਕੀ ਹੋ ਸਕਦਾ। ਫਿਰ ਜਦੋਂ ਤੁਸੀਂ ਨਿਊਜ਼ ਦੇਖਦੇ ਸੀਗੇ ਕਿ ਇੰਨੇ ਹਾਦਸੇ ਹੋ ਰਹੇ ਹੈ, and lot of painful times also when I experienced, when I saw stories, ਮੇਰੇ ਕਈ ਆਪਣੇ very close family, friends, relatives, ਜਿਹੜੇ they lost people and they could not be together at the time of that, ਉਦੋਂ ਸਮਝ ਆਈ ਕਿ ਯਾਰ it's not a joke, and it's not easy ਕਿ ਤੁਸੀਂ ਕਿਤੇ ਬੈਠੇ ਹੋ, ਕਿਸੇ ਦੇ ਪੇਰੈਂਟਸ ਕਿਤੇ ਬੈਠੇ ਹੈ, ਉਹਨਾਂ ਨੂੰ ਹੈਲਪ ਹੀ ਨਹੀਂ ਹੈ, borders close ਹੋ ਗਏ, you can't travel, emergency ਹੋ ਗਈ, I've seen those cases happen and they were really, really bad. So that's when it changed a lot, and I think I value life more now, honestly speaking. I value the time I spend with my parents a lot. I truly do. And I give my first priority to my family, my close loved ones, कि जिंदगी पहला वो हैगी है, बाकी काम ते करना ही है, there is no two ways about it, but it's very important, and also importance to your own health, तुसी कुछ भी कर लो, if health is not there, then nothing is there, I guess. ਬਿਲਕੁਲ। ਸੋ ਥੈਂਕ ਯੂ ਇੰਨੇ ਅੱਛੇ ਪਰਸਨ ਬਣਨ ਲਈ, ਔਰ ਇੰਨੀ ਅੱਛੀ ਐਕਟਿੰਗ ਲਈ, ਔਰ ਇੰਨੀਆਂ ਚੰਗੀਆਂ ਸਾਨੂੰ ਫਿਲਮਸ ਦੇਣ ਲਈ। ਔਰ ਇੱਕ ਇੰਟਰਵਿਊ ਦੇ ਦੌਰਾਨ ਤੁਸੀਂ ਕਿਹਾ ਸੀ ਹਾਂ ਤੁਸੀਂ ਵੀ ਚੰਗੇ ਐਕਟਰ ਹੋ, ਤੇ ਤੁਸੀਂ ਹਾਂ ਸਿੰਗਰ ਵੀ ਹੋ ਸਕਦੇ ਹੋ ਚੰਗੇ। ਜਾਂਦੇ ਜਾਂਦੇ ਸਾਡੇ ਸਰੋਤਿਆਂ ਵਾਸਤੇ ਗਾਣਾ ਸੁਣਾ ਦਿਓ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇ ਮੈਂ ਹੋਵਾਂ, ਬਸ।
ਥੈਂਕ ਯੂ ਕੁਲਰਾਜ, ਸਾਨੂੰ ਇੰਨਾ ਸਾਰਾ ਟਾਈਮ ਦੇਣ ਲਈ ਤੇ ਬਹੁਤ ਸਾਰੀਆਂ ਗੱਲਾਂ ਕਰਨ ਲਈ। ਅਜੇ ਹੋਰ ਸਵਾਲ ਯਾਦ ਆਈ ਜਾ ਰਹੇ ਨੇ, ਕੋਈ ਨਹੀਂ, ਫਿਰ ਜਦੋਂ ਤੁਹਾਨੂੰ ਇੱਥੇ ਤੁਸੀਂ ਬੁਲਾਵਾਂਗੇ। ਇੱਕ ਕੰਮ ਕਰਿਓ, ਪਹਿਲਾਂ ਜਾ ਕੇ ਨਾ ਜਦੋਂ ਫਿਲਮ ਦੇਖੋਗੇ ਨਾ, ਜੀ, ਉਹ ਤੋਂ ਦੇਖ ਕੇ ਫਿਰ ਉਸ ਤੋਂ ਬਾਅਦ ਮੈਨੂੰ ਫਿਰ ਦੁਬਾਰਾ ਆਪਾਂ ਇੰਟਰਵਿਊ ਕਰਾਂਗੇ। ਓਕੇ, ਯਾ ਡੈਫੀਨਿਟਲੀ। Yeah? So give me a feedback, and I Sure. want to get to know your listeners. So Hmm. we'll take. I mean, if you welcome people to talk and give me feedback, that would be lovely. Yeah. ਯੈਸ, ਹਮ ਆਪਾਂ ਲਾਈਵ ਫੇਸਬੁੱਕ ਤੇ ਕਰ ਸਕਦੇ ਇੰਟਰਵਿਊ ਨੈਕਸਟ ਟਾਈਮ, ਸੇਮ ਪਲੇਟਫਾਰਮ ਦੇ ਜ਼ਰੀਏ, ਸੋ ਡੈਫੀਨਿਟਲੀ। ਸੋ ਪਹਿਲਾਂ ਥੈਂਕਸ। ਤੁਸੀਂ ਟ੍ਰੇਨਿੰਗ ਦੋ ਫੇਸਬੁੱਕ ਤੇ ਕਿੱਦਾਂ ਕਰੀਦੀ ਹੈ ਕਿ ਫਿਰ ਨਹੀਂ, ਬਸ ਜਿਵੇਂ ਇੱਥੇ ਜੁਆਇਨ ਕੀਤਾ, ਉਹ ਅਸੀਂ ਇੱਧਰੋਂ ਕਰ ਦੇਣਾ ਲਾਈਵ ਫੇਸਬੁੱਕ ਤੇ, ਤੁਹਾਨੂੰ ਪਤਾ ਵੀ ਨਹੀਂ ਲੱਗਣ ਦੇਣਾ। ਹਾਂ ਠੀਕ ਹੈ, ਪਤਾ ਨਹੀਂ ਅੱਜ ਕੱਲ ਕਿੰਨੇ ਪਲੇਟਫਾਰਮ ਆ ਗਏ ਹੈ। ਹਮ। ਟ੍ਰੇਨ ਇੱਕੋ ਹੀ ਹੈ ਪਰ ਪਲੇਟਫਾਰਮ ਬੜੇ ਨੇ। ਜੀ, ਚਲੋ ਸੋ ਵਧੀਆ। ਇਟ ਵਾਸ ਵੈਰੀ ਨਾਈਸ ਟੂ ਟਾਕ ਟੂ ਯੂ ਪੁਨੀਤ, ਤੇ ਤੁਹਾਡੇ ਆਡੀਅנס ਨਾਲ ਕਨੈਕਟ ਹੋਣ ਲਈ ਮੈਂ ਫਿਰ ਇੱਕ ਵਾਰੀ ਰਿਕੁਐਸਟ ਕਰਾਂਗੀ ਸਾਰਿਆਂ ਨੂੰ, ਤੁਹਾਡੇ ਲਿਸਨਰਸ ਨੂੰ, ਤੁਹਾਡੇ ਵਿਊਅਰਸ ਨੂੰ, ਕਿ ਜਿੱਥੇ ਤੱਕ ਹੋ ਸਕੇ ਜਾ ਕੇ ਫਿਲਮ ਜ਼ਰੂਰ ਵੇਖ ਕੇ ਆਓ। ਵੈਲੈਂਟਾਈਨਸ ਵੀਕਐਂਡ ਹੈ, ਲੜਾਈ ਲੂੜੀ ਛੱਡੋ, ਇਹ ਫਿਲਮ ਦੇਖੋ, ਐਸ਼ ਕਰੋ, ਟੇਕ ਕੇਅਰ ਆਫ yourself, ਟੇਕ ਕੇਅਰ ਆਫ your family, ਛੋਟੀ ਛੋਟੀ ਗੱਲਾਂ ਤੇ ਆਰਗੂਮੈਂਟ ਨਾ ਕਰੋ, ਤੇ ਭੁੱਲ ਜਾਓ ਕਿ ਲੜਾਈ ਹੋਈ ਸੀ, ਈਗੋ ਛੱਡ ਦਿਓ, ਥੋੜੀ ਲਾਈਫ ਬੈਟਰ ਹੋ ਜੂਗੀ, ਆਪਾਂ ਕੀ ਲੈ ਕੇ ਜਾਣਾ ਇੱਕ ਦੂਜੇ ਤੋਂ। So it's nice to be happy for each other, and let everyone grow in your own circle and in your own family. Very, very important. And not to be jealous and not to be competitive, because eventually ਅਸੀਂ ਸਾਰੇ ਨੇ ਇੱਕੋ ਥਾਂ ਜਾਣਾ। So you know, be very, very loving towards people, because life is very, very sensitive, and it's short as well as long as it can be, but we should respect that. ਜੀ, ਥੈਂਕ ਯੂ, ਥੈਂਕਸ ਇੰਨੇ ਸੋਹਣੇ ਵਰਡਸ ਦੇ ਲਈ। ਸੋ ਆਲ ਦ ਬੈਸਟ ਫॉर ਤੂੰ ਹੋਵੇਂ ਮੈਂ ਹੋਵਾਂ, ਜਿਹੜੀ ਰਿਲੀਜ਼ ਹੋਣ ਜਾ ਰਹੀ ਹੈ 10 ਤਰੀਕ ਨੂੰ, ਜਿਵੇਂ ਵੈਲੈਂਟਾਈਨ ਵੀਕਐਂਡ ਦੇ ਵਿੱਚ। ਸੋ ਆਲ ਦ ਬੈਸਟ ਕੁਲਰਾਜ, ਐਂਡ ਥੈਂਕ ਯੂ ਸਾਨੂੰ ਟਾਈਮ ਦੇਣ ਲਈ। ਥੈਂਕਸ। Thank you, Puneet ji. ਬਿਲਕੁਲ ਜੀ, ਸੋ ਫਿਲਮ ਆ ਰਹੀ ਹੈ ਤੂੰ ਹੋਵੇਂ ਮੈਂ ਹੋਵਾਂ, ਜ਼ਰੂਰ ਦੇਖਣ ਜਾਇਓ। ਸੋ ਜਿਮੀ ਸ਼ੇਰਗਿਲ, ਕੁਲਰਾਜ, ਸੱਜਣ ਅਦੀਬ, ਦਿਲਬਰ ਆ ਰਿਹਾ, ਸੋ ਇਹਨਾਂ ਦੀ ਫਿਲਮ ਹੈ। ਸੋ ਤੂੰ ਹੋਵੇਂ ਮੈਂ ਹੋਵਾਂ। ਮੈਨੂੰ ਦਿਓ ਇਜਾਜ਼ਤ, ਯਾਨੀ ਕਿ ਦਿਸ ਇਜ਼ ਯੋਰ ਆਪਣਾ ਆਰਜੇ ਪੁਨੀਤ, ਨਾਓ ਸਾਈਨਿੰਗ ਆਫ। ਜੁੜੇ ਰਹੋ, ਦੇਖਦੇ ਰਹੋ, ਸੁਣਦੇ ਰਹੋ ਰੇਡੀਓ ਹਾਂਜੀ 1674 AM।